ਉਹ ਯਾਰ ਇਦਾਂ ਥੋੜੀ ਹੁੰਦਾ ਦੱਸ ਜਾਪਾਨ ਚੋਂ ਤੈਨੂੰ ਮੇਲਾ ਹੁੰਦੀਆਂ ਵੀ ਤੂੰ ਗੰਦੇ ਕੱਪੜੇ ਪਾਏ ਅਸਲਾਮੁਅਲੈਕੁਮ ਨਾਜ਼ਰੀਨ ਟੀ ਟਾਈਮ ਮੈਂ ਖੁਸ਼ਾਮਦੀਦ ਹਾਂ दीवारों दर से उतर के परछाइयां बोलती है, कोई नहीं बोलता जब तन्हाइयां बोलती है। नहीं नहीं इत्थे होर शेर बनदा, अंगड़ाई भी वो ले नहीं पाए उठा के हाथ, देखा मुझे तो छोड़ दिए मुस्कुरा के हाथ। ओ फिक्का। अच्छा ताजी सीरियस। मौसम कहाँ मानता है तहजीब की बंदिशों, जिस्मों से बाहर निकल के अंगड़ाइयां बोलती। वाह वाह वाह। ये सुराही सा बदन लेके मेरे पास ना। अच्छा कई बंदे अंगड़ाई ना बड़े मजे दी लेते, कई बंदे बहुत बुरी अंगड़ाई करते, मतलब ऐ देख मैं बहुत बुरी, मैनू इन्ना मजा आउंदा ना जड़ी नी गुच्छू मुच्छू वाली अंगड़ाई, जिधर नू दिल कर रिहा ना मेरी गल सुन जी, तुम पता वा जरा डोंकी होता है जो हाँ डोंकी, इसको जब छोड़ते हैं ये लिटता नहीं, इसी की टर्म है अंगड़ाई। वाह वाह वाह, पूरे 24 घंटे की थकावट लथी जाती है, वो लिटदा नहीं। अंगड़ाई उस्ताद जी रिफ्रेश टूल आ। हाँ बिल्कुल सही गल, F5 आ, रिफ्रेश टूल है अंगड़ाई। खोता जी अंगड़ाई ना, अच्छा कई बंदे नु बासी दे अंगड़ाई कठी हुंदी है, कई ऐसा उन्होंने दो चीजें कठी हुंदी है, ठीक है ना सर जी। कई बंदे नेच बड़ी बुरी मार दे ना, कई तो ठीक है ऐ जड़ी ते कई तो लगदा मार दे नहीं को मेरे मार दे ओ नहीं बंदे अगर बस मिस कॉल ओ ते कई बंदे मु ए करी जाना ते कितनी देर बाद मुहाणी नेच ते ओ सर जी ए ये जिस्म दे ना टूल्स ने रिफ्रेश करना रीस्टार्ट करना, जो बंदा सौंदा शट डाउन हो जाता है। हां बिल्कुल सही, फिर उठ के दोबारा रीस्टार्ट अप ही हो जाता है। नहीं रीस्टार्ट नु कहंदे जेड़ा अप ही ऑन हो जाए, शट डाउन तो एक बार ही होता ना बंदा। हां रीस्टार्ट जेड़ा शट डाउन जेड़ा असि सौंदे ना ए रीस्टार्ट, हां जी शट डाउन तो होना जेड़ा अल्लाह करदा एक बार ही। नहीं साजी रात नु सोना शट डाउन ही है, और जेड़ा कोई नहीं नहीं वो तो शट डाउन ही और रीस्टार्ट आ, रीस्टार्ट जेड़ा कच्ची नींद रे ठा दवे वो आ। नहीं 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 शट डाउन नु ते बाद च ऑन करना पेंदा ना दोबारा, शट डाउन बेजान हो गया, रीस्टार्ट बेजान नहीं हुंदा, पिछे जाके सिस्टम ते फिर दोबारा डिस्प्ले आ जांदी, यानी उनु हां सर जी मैं तहकीक कीती कि नींद एक पकाना वा। हां अच्छा, यानी तुसी पकाना इंज फुल्लिया वा ते तुसी जिंदा हो जी रहे फिर रहे, इंज करके वाह निकली ते तुसी सो गए, कई पट भी जांदे यार इदां ते फिर खास सिलेंडर आ पे हैं मेरे कब्जा पा देना वा जी गल पता की मैं जेडी भी गल शुरू कर दा ना सिर्फ दिसंबर नु ही क्यों यूज कीता गया आशकान, हर महीने नु यूज कीता जांदा। नहीं नहीं जनवरी दा जिक्र, जनवरी दा भी हैगा वा, मार्च अप्रैल मई जून सारेयां दा हैगा, कोई मैनु जून दा मैनु शेर सुना दे, जून जुलाई जून जुलाई में नहीं, नहीं जून की तपती हुई सहराओं में,
जून जुलाई पो माघ अगस्त दा नहीं है फिर अगस्त दा भी है 14 अगस्त सब तो बड़ा 14 अगस्त उस्ताद जी शेर दी गल करने है शायर हजरात ने 14 अगस्त ते पूरी शायरियां कीतियां लोग बड़ा बड़ा ओ शेर दी अगस्त तो अगस्त है ओ ज्ञान नहीं गस्त तो गस्त रहा गस्त तो गस्त है दिसंबर भी ना छोड़े हम दलीले हमारे पास भी है तुम्हारे खिलाफ ओहो हाँ फिर भी तेरी हमायत में बोलते हैं अरे नॉर्मल हसमुख रूटीन आले इंसान दा तलक ही कोई नहीं जॉन एलिया साहब हां जी वो क्या बात मेरी गल ते रह गई ना जेड़ा सवेर नूं उठ के काम ते जांदा सारी तेरी रात नूं घर आंदा जिथे मैं अपने उस्ताद नूं पुछणा उस्ताद जी शायरां दी गल करने आ वा शायरां ने ज्यादातर दिसंबर नूं यूज कीता है भीगा भीगा सा ये दिसंबर जी मैं तुहानूं दसदा हां जी भाजी जी फीलिंग होंगी ना हर चीज अपनी एक फीलिंग रखती है अपना एक वजूद रखती है हर चीज बेजान चीजा भी बेजान चीजा भी अपनी फीलिंग रख दया ने जिदा ताडे अंदर की फीलिंग कनैक्टिविटी ताडा एक रूम आको रंग होया टूटिया जी कुर्सियां पईया ने थले सीमेंट आडा कमरा तो खो अंदर वड़ दौडे अटैचमेंट होर तरह की उस कमरे से मैं थले कारपेट पेंट खूबसूरत मध्यम लाइटा हर बेजान चीज लावांगा मध्यम लाइटा हल्किया जी सोफे अच्छे सोफे के पिछों हल्की जी लाइट हल्का जे म्यूजिक उस कमरे से तू वड़ना तेरे नाल उहदी फीलिंग होर हो जाणी बिल्कुल हर चीज बेजान होएगी इनवायरमेंट जी जी बेजान चीज ठीक है जी सही सवाल तू की कीता सी के मैं गोरा कास कैसे करता जेड़े शायर दिसंबर आशिक शायर रौला दिसंबर का नहीं हाँ जी दिसंबर क्योंकि उस दिसंबर के जो गर्मियों तो बाद सर्दियां आ रही होंगे ने दुनिया के हर बंद ने एक फील चेंज होंगी है तुम जो बाहर निकलते ना ठंडी जी हवा आती अंदर अट्रैक्ट करती है इस तरह रागदारी हाँ जी राग चेंज नहीं होंगे फील चेंज होंगी है तो उस फील चेंज होने का ना तुम किसी ने बैरवी कोई दरबारी को बेसिकली फील चेंज होंगी राग जेड़े चेंज द म्यूजिक दे क्यों कहते किसे दौर च लोग रागा दे नाल इलाज करते रहे इधर चेक कर ओ मेरे मौला वाओ कोई नहीं ताजी टीके हैं फिर तुम सर जी वैसे मेरे हिसाब नाल यार मैं यार माजरत ना अच्छा मैच्योर शायर ने किस दिन ना अपन जुगतां दा फॉर्मेट मैं तुहानू तुसी मैनूं ना मेरीआं जुगतां वाले फॉर्मेट ते आ नहीं रहे मैं तुहानू सही दसां यकीन कर उस्ताद जी आ नहीं रहे तुसी हां मैं हूँ तुहानू ना किस दिन वह सिखाउणा है कि जुगत जुगत का यह फॉर्मेट रखना ठीक एक दिन एक शो जो इस फॉर्मेट से जुगत करनी फॉर्मेट की है पीर वाले दिन सट लगी होनी तीन तरीक नूं पैर तिलके आंदे यार वाह वाह मैं तुम जनवन गल कर रहे ठीक है ना सतवीं पौड़ी तो तिलके आंदा बंदा एक टर्म आ जुगत की मंगल नूं फिशल कराया होंदा समझ आ रही गल नेरे च खारिश कीती होंदी हाँ कोई इदा की गल बात करके ना सही मैं समझ कोई नेरे च छिक आई होंगी हाँ जी हाँ जी की है एक फॉर्मेट आई मैं तुम इस तरह हाले सिखावगा मैं तुम हाले दरखत से चढ़ना नहीं सिखाया सही गल लतना होंगे वा चढ़ा चढ़ना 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 लत्थ तो हर कोई जाता वा तू शेर जिते मर्जी खिला दे लत्थ जाऊ आराम लेकिन यह भी एक दो करैक्टर ऐसे जंगल च कूड़ शेर ने उन्होंने ये भी मिसाल गलत करती आखिरी तने तक पहुंच जाते लकड़ियां जरा कहना चारे तोड़ उन्हें चारे तोड़ती कई ऐसे कूड़ करैक्टर होए ने जंगल च उन्होंने बजुर्गों की यही तई फेर उन्हें बिल्ली झूठी करती है उन्होंने कहा यह जाके शहर के मतलब अपना आप दस रही है कि बिल्ली साहब कोई दस दें दरखत से चढ़ना नहीं मैं सिखाया तू एक
कई वीडियो देख बांदर करैक्टर उत्ते चढ़िया ते वो मगर शेर भी चढ़ गया उन्होंने झूठे करते सारे लवाजमा बिल्कुल इस तरह उस्ताद जी जो राग ने एक फीलिंग चेंज होंगी जो फीलिंग चेंज होंगी उन्होंने तसीर चेंज हो जाती है इनवायरमेंट चेंज हो जाता क्योंकि यार इस बंदे की आवाज़ एड्डी करखता कन्नू पैंती पता नहीं क्यों बोलता कुछ बंदे बोलते बंदा कहते यार गल्ला ही करी जाए ये दुखदा नहीं जिन्ना मर्जी बोली जाए सर वो भी हिसाब किताब आ समझ आ रही गल दी हूँ इतने वाजा हों तेन मैं दसदा की चेंजिंग होंगी रागों तुम भी मैं समझा तुम अज तक सुनिया ही होना वा मैं तुम्हें प्रैक्टिकली दसना चाहिए तुम कहना उ फर्क हों सा जी इस तरह मौसम मौसम का ठाठ की होंगे ने राग के ठाठ हाँ जी एक सिमती लैदा वा तुम लाहौर में गड्डी पा ली जा लाहौर ही रहे रस्ते शेखपुरे खलो गए उत्थे जरा टेस्ट कर लिया एक समोसे ठीक है जी उस तो अगे गए तुम माना वाले खलो गए उत्थे अज ही होटल तो रोटी खा ली हूँ जा लाहौर रहे लाहौर तुहाडा ठाठ आ वाह रस्ते दे विच विच उधरों जांदे आ तुसी इधर उधर हाथ पैर मारी जा रहे हैं कितों जलेबी फड़ ली कितों ऐ चस्का ला लिया कितों ऐ लाहौर की फील एक अपनी है लाहौर शहर लेकिन उधर जांदे जांदे रस्ते ही तुसी निके निके सुर ला रहे हैं कि लाहौर जांदे ठाठ वो आ उहदे विच जिहड़े राग जांदे ने निके निके ऐ सुर लग गया ऐ सुर लग गया ऐ सुर लग फीलिंग चेंज हो गई राग साजी जिहड़ा चेंज हुंदा ना राग नहीं फील चेंज हुंदी है राग चेंज हो जांदा उहदा नाम राग ताजी इह दसंबर दी गल कर रहे सी मम्मी एक जगह नूं सुणिया दसंबर पता इह महीने दा किद्दां नाम रख्या इह ना एक बंदा सी उहदा नाम सी संबर उह किते भाई अफसर नूं मिलण गया उह वी अग्गो मालक टाइप ही सी उह भाई उहने उहनूं पछाणिया ही नहीं उहने फिर उहनूं कहा दिस संबर यार सुभान अल्लाह उहने उह मालकां दी फैसला तां इदां ही ना मौसमां दी फील हुंदी है जदों भी सर्दी तो गर्मी आएगी तो गर्मी तो सर्दी आएगी सर ताड़े पूरे वजूद में एक बारी रीफ्रैश एक हिलेगा जरूर कुछ बिल्कुल कि अच्छी फील अच्छा मैं सब तो खूबसूरत कि लगती कि सुबह 12 का टाइम आ सूरज आला लेकिन सूरज है नहीं तो झाड़ होकर बारिश हो रही मैं वो बहुत बहुत मैं खिंचती है। हाँ जी एक होर चीज़ जिमें असी अब्दुल्ला तो मैं गल कर दे उस दिन अब्दुल्ला कहिंदा यार फरीद भाई एक मौसम की तब्दीली जदों हुंदी है अक्सर लोगों को रोना बड़ा हुंदा कि फील इदां दी हो जांदी सैड हो जांदी उदासी टाइप हो जांदी है और ये मैं भी फील किया कि बहुत रोण नूं दिल करेगा उस्ताद जी जो बहार तो कन्वर्ट हुंदा वा हाँ जी सर फीलिंग नूं चेंजिंग है ना हुण असीं उहनां दे नां रख लैणे जो तुसीं दसंबर कहण लग पए अगर ये ना नाम हुंदे तो तुसीं किसे होर तरीके नाल इस टाइम नूं याद करना सी कि आह जिहड़ा टाइम हुंदा साल दा ਉਹ ਜੀ ਜਾਂ ਜਦੋਂ ਗਰਮੀਆਂ ਸਰਦੀਆਂ ਨੂੰ ਆਉਂਦੀਆਂ ਨੇ ਜਾਂ ਗਰਮੀ ਸਰਦੀਆਂ ਗਰਮੀਆਂ ਨੂੰ ਆਉਂਦੀਆਂ ਉਦੋਂ ਉਦਾਸੀ ਪੱਤੇ ਝੜਦੇ ਨੇ ਸਰ ਮੈਂ ਤੁਹਾਨੂੰ ਕਿਹਾ ਹਰ ਇਹ ਕੱਪ ਆ ਨਾ ਫਰੀਦ ਸਾਹਿਬ ਇਹੀ ਚਾਹ ਤੁਸੀਂ 50,000 ਰੁਪਏ ਵਾਲੇ ਕੱਪ 'ਚ ਪਾ ਕੇ ਪੀਓ ਐਸੇ ਚਾਹ ਦੀ ਫੀਲ ਚੇਂਜ ਹੋ ਜਾਏਗੀ ਕਿਆ ਬਾਤ ਸਹੀ ਕਹਿ ਰਹੇ ਸਹੀ ਹੋ ਗਿਆ ਠੀਕ ਹੋ ਗਿਆ ਇਹੀ ਚਾਹ ਤੁਸੀਂ ਇਸ ਤੋਂ ਵੀ ਮਾਠੇ ਨਾਰਮਲ ਜੇ ਕੱਪ 'ਚ ਪਾ ਲਓ ਫੀਲ ਚੇਂਜ ਹੋ ਗਈ ਚਾਹ ਉਹੀ ਹੈ ਸਾਰਾ ਕੁਛ ਉਹੀ ਹੈ ਹਰ ਬੇਜਾਨ ਚੀਜ਼ ਵੀ ਅਸਰ ਰੱਖਦੀ ਆਪਣਾ ਫੀਲ ਰੱਖਦੀ ਹਰ ਬੇਜਾਨ ਚੀਜ਼ ਵੀ ਇਹੀ ਚਾਹ ਅਸੀਂ ਮਨਾਲ ਹੋਟਲ ਤੇ ਬਹਿ ਕੇ ਪੀਵੀ ਉਹਦੀ ਫੀਲ ਹੋ ਰਿਹਾ ਸਰ ਤੁਸੀਂ 80 ਮਾਡਲ ਮੋਟਰਸਾਈਕਲ ਤੇ ਬਹਿ ਕੇ ਆਉਣ ਚੱਲ ਜਾਓ ਤੁਹਾਡੀ ਬਾਡੀ ਲੈਂਗੁਏਜ ਹੋਰ ਹੋਏਗੀ ਵਾਪਸੀ ਤੁਸੀਂ 2024 ਮਾਡਲ 125 ਤੇ ਉਹ ਤੁਹਾਡੀ ਬਾਡੀ ਲੈਂਗੁਏਜ ਹੋਰ ਹੋਏਗੀ ਤੂੰ ਉਹ ਹੀ ਰੇਸ ਵੀ ਉਹ ਹੀ ਤੇਰਾ ਜ਼ੇਨ ਵੀ ਉਹ ਹੀ ਰਸਤਾ ਵੀ ਉਹ ਹੀ ਸਿਰਫ ਥੱਲੇ ਮੋਟਰਸਾਈਕਲ ਚੇਂਜ ਹੋਈ ਆ ਤੇਰੀ ਪੂਰੀ ਤਬੀਅਤ ਹੀ ਚੇਂਜ ਹੋ ਗਈ ਕਿਆ ਬਾਤ ਸਹੀ ਗੱਲ This is the feel sir feel hai eh feel da naam december a january a saun bhado a fla feel da naam bas lekin main na main sorry main gall usta ji december kai gaanean ch kai sheheran ch hoya lekin baki jehde 9-11 mahine ohde ch koi feel nahi aayi koi gaana nahi baneya nahi har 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 january da gaana nahi february da gaana paaye na sare hage ne meri gall suno hun ginti nahi unhone paati 1 2 3 4 5 6 7 8 9 10 11 12 14 को 15 को 16 को 17 कितने तक लै गए हो हाँ जी ए बी सी डी भी है वा जनवरी फरवरी भी है ना उस्ताद जनवरी फरवरी है हाँ गाने च हर हर है सब कुछ ही है सारा कुछ है ऐसे ऐसे गाने ने जनवरी फरवरी सारा कुछ किया उन्होंने जनवरी फरवरी मार्च अप्रैल हाँ जी है सलमान खान साहब तक एक गाना उस महीने का भी जिक्र है हाँ तो उस्ताद जी किसी भी मैच्योर शायर ने दसंबर लफज इस्तेमाल नहीं किया ਇਹ ਗਾਣਿਆਂ ਗੂਣਿਆਂ ਚ ਆ ਜਿਹੜੇ ਛੋਟੇ ਮੋਟੇ ਮੇਰੇ ਵਰਗੇ ਸ਼ਾਇਰ ਉਹਨਾਂ ਦੇ ਜੋਰ ਸ਼ਾਇਰ ਤੋਂ ਮਰਾ ਜਿਹੜੇ ਵੱਡੇ ਬਾਲਕ ਸਾਵਨ ਇਸਤੇਮਾਲ ਕੀਤਾ ਸਾਵਨ ਸਾਵਨ ਮਹੀਨੇ ਦਾ ਨਾਂ ਨਹੀਂਗਾ ਨਹੀਂ
ਇੱਕ ਫੀਲ ਮੌਸਮ ਦਾ ਉਹਨੂੰ ਨਹੀਂ ਸਾਉਣ ਭਾਦੋ ਕਹਿੰਦੇ ਨਾ ਲੇਕਿਨ ਇੰਗਲਿਸ਼ ਦੇ ਵਿੱਚ ਸਾਵਨ ਜਾਂ ਕੋਈ ਜਿੱਦਾਂ ਦਸੰਬਰ ਫਲਾਂ ਹੁਣ ਦਸੰਬਰ ਦੇ ਵਿੱਚ ਜਿਹੜਾ ਦਸੰਬਰ ਦਾ ਜਿਹੜਾ ਉਰਦੂ ਦੂਜਾ ਨਾਮ ਹੋਏਗਾ ਜਿੱਦਾਂ ਦੂਜਾ ਨਾਮ ਸਾਉਣ ਭਾਦੋ ਸਾਉਣ ਭਾਦੋ ਵਾਲਾ ਉਹ ਦਿਲ ਕਰੇ ਨਾ ਮਸ਼ਹੂਰ ਹੀ ਨਾ ਹੋਵੇ ਦਸੰਬਰ ਮਸ਼ਹੂਰ ਹੋਇਆ ਉਹ ਦੂਸਰੇ ਨਾਮ ਦੇ ਵਿੱਚ ਸਾਉਣ ਭਾਦੋ ਬਹੁਤਾ ਮਸ਼ਹੂਰ ਹੈ ਉਹਨੂੰ ਸਾਵਣ ਕਹਿੰਦੇ ਨਾ ਸਾਵਣ ਭਾਦੋ ਠੀਕ ਹੈ ਨਾ ਹੁਣ ਉਹਦੇ 'ਚ ਬਾਰਿਸ਼ ਹੁੰਦੀ ਹੈ ਜਦੋਂ ਬਾਰਿਸ਼ ਹੁੰਦੀ ਤਾਂ ਉਹੀ ਗੱਲ ਕਿ ਉਹਦੀ ਫੀਲ ਲੈਦਾ ਹੋ ਜਾਂਦੀ ਸਰ ਇੱਕ ਬਾਜ਼ਾਰ ਹੈ ਨਾ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਦਸੰਬਰ ਕਿਉਂ ਗਰਮੀਆਂ ਨੇ ਤੂੰ ਬਾਜ਼ਾਰ 'ਚ ਵੜਿਆ ਆਪ ਲੋਕ ਫਿਰ ਰਹੇ ਬਣਾਉਣਾ ਲਾਈਆਂ ਬੱਚੇ ਇੱਥੇ ਪਾਏ ਤੈਨੂੰ ਇੱਕ ਫੀਲ ਆ ਰਹੀ ਉਹੀ ਦਸੰਬਰ ਦੇ ਵਿੱਚ ਸਰਦੀ ਦੇ ਵਿੱਚ ਲੋਕ ਘਰਾਂ ਦੇ ਵਿੱਚ ਨੇ ਤੂੰ ਉਸੇ ਬਾਜ਼ਾਰ ਜਾ ਰਹੇ ਬਾਜ਼ਾਰ ਕਾਲਾ ਜਿਹਾ ਵੀ ਆ ਹਨੇਰਾ ਵੀ ਆ ਠੰਡ ਵੀ ਪੈ ਰਹੀ ਆ ਅਤੇ ਬਾਜ਼ਾਰ ਖਾਲੀ ਸਨਾਟਾ ਟਾਈਮ ਲੈ ਉਹੀ ਤੂੰ ਉਹੀ ਬਾਜ਼ਾਰ ਉਹੀ ਸਾਰਾ ਕੁਛ ਤੂੰ ਉਹਨੂੰ ਦਸੰਬਰ ਦਾ ਨਾਂ ਦੇ ਦੇਣਾ ਉਸ ਫੀਲਿੰਗ ਨੂੰ ਸਹੀ ਬਾਤ ਤੂੰ ਇਹ ਗੱਲ ਕਰਦਾ ਸੇਮ ਡੇ ਕੋਈ ਦਸੰਬਰ ਦਸੰਬਰ ਨਹੀਂ ਇਸ ਜੁਮੇ 'ਚ ਜੁਮੇ ਰਾਤ ਨੂੰ ਚਲ ਜਾ ਕਚਹਿਰੀ ਬਾਜ਼ਾਰ ਡੇ ਟਾਈਮ ਠੀਕ 24 ਘੰਟੇ ਬਾਅਦ ਜੁਮੇ ਵਾਲੇ ਦਿਨ ਚਲ ਜਾ ਉਸੇ ਬਾਜ਼ਾਰ ਨੂੰ ਤੂੰ ਵੇਖਣਾ ਤੇਰੀ ਫੀਲਿੰਗ ਚੇਂਜ ਹੋਣੀ ਇੱਕ ਸਿਰਫ 24 ਘੰਟੇ ਬਾਅਦ ਕਿਉਂਕਿ ਉਹ ਬੰਦ ਆ ਸਰ ਵਜੂਦ ਰੱਖਦੀ ਹਰ ਚੀਜ਼ ਅੱਛਾ ਮੈਂ ਵੈਸੇ ਫੀਲਿੰਗ ਨੂੰ ਸਮਝਣਾ ਫੀਲਿੰਗ ਦਾ ਤਲਕ ਰਜ਼ਾਈ ਨਾਲ ਬੜਾ ਹਾਂ ਰਜ਼ਾਈ ਨਾਲ ਸਭ ਤੋਂ ਜ਼ਿਆਦਾ ਆਈ ਤਾਂ ਰਜ਼ਾਈ ਨਾਲ ਕਿਉਂਕਿ ਜਦੋਂ ਰਜ਼ਾਈ 'ਚ ਤੁਸੀਂ ਬੈਠੇ ਹੋ ਤਾਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਕਿੰਨੇ ਖਿਆਲਾਤ ਜਨਮ ਲੈਂਦੇ ਨੇ ਉੱਥੇ ਬੈਠਿਆਂ ਲੇਟਿਆਂ ਲੇਟਿਆਂ ਬਹੁਤ ਕੁਛ ਫਿਰ ਤੁਸੀਂ ਉੱਥੇ ਮੂੰਹ ਦੇ ਲੈ ਕੇ ਰਜ਼ਾਈ ਅਤੇ ਮੈਸੇਜਿੰਗ ਉਸਤਾਦ ਜੀ ਫੀਲਿੰਗ ਬਹੁਤ ਹੀ ਜਾਗਦੀ ਇਸ ਵਜ੍ਹਾ ਤੋਂ ਹੁਣ ਮੈਂ ਨਾ ਉਸਤਾਦ ਜੀ ਇਲੈਕਟ੍ਰਿਕ ਕੰਬਲ ਮੰਗਾਏ ਨੇ ਉਸਤਾਦ ਜੀ ਮੈਂ ਤੁਹਾਨੂੰ ਗਿਫਟ ਦੇਣਾ ਇੱਕ ਤੁਹਾਨੂੰ ਗਿਫਟ ਦੇਣਾ ਹੈਗਾ ਅੱਛਾ ਜੀ ਇਲੈਕਟ੍ਰਿਕ ਆਹੋ ਤੁਸੀਂ ਸੋਚ ਲਈ ਆ ਵੀ ਗਰਮ ਹੋ ਜਾਂਦਾ ਇਨਸ਼ਾਅੱਲਾ ਸ਼ਾਰਟ ਹੋਵੇ ਕਿਤੇ ਅਤੇ ਜਦੋਂ ਹੋਇਆ ਝਾੜ ਨਹੀਂ ਝਾੜ ਨਹੀਂ ਹੁੰਦਾ ਇਹਨੇ ਲੈਣ ਦਿਓ ਪਿੱਛੇ ਝਾੜ ਹੋ ਨਹੀਂ ਉਸਤਾਦ ਜੀ ਲੇਕਿਨ ਆਪਣੇ ਨਹੀਂ ਇਹਨੇ ਹਲੇ ਲਿਆਂਦੇ ਵੀ ਨਹੀਂ ਸੀ ਤੇ ਉਹ ਸ਼ਾਰਟ ਹੋ ਗਏ ਸਿੰਗਰ ਵੀ ਹੋਰ ਸੁਣਿਆ ਉਹ ਬਹੁਤ ਅੱਛਾ ਹੋ ਵੀ ਇੱਕ ਨੋਬ ਜਲੋਟਾ ਸਾਹਿਬ ਤੁਹਾਨੂੰ ਕਿਹਾ ਉਸ ਤੋਂ ਬਾਅਦ ਚੰਦਨ ਉਦਾਸ ਸਾਹਿਬ ਉਹ ਜਿਹੜੇ ਇੱਦਾਂ ਦਾ ਬਾਅਦ ਗਜ਼ਲ ਗਾਇਆ ਮਨਹਰ ਉਦਾਸ ਵੀ ਨੇ ਮਨਹਰ ਉਦਾਸ ਨੇ ਪੰਕਜ ਉਦਾਸ ਨੇ ਅਨੂਪ ਜਲੋਟਾ ਸਾਹਿਬ ਨੇ ਚੰਦਰਚੋਰ ਸਿੰਘ ਇੱਦਾਂ ਕਰਕੇ ਉਦਾਸ ਕਿਆ ਬਾਤ ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਫਰੀਦ ਸਾਹਿਬ ਇਹ ਜਿਹੜੀ ਅਸੀਂ ਫੀਲਿੰਗ ਦੀ ਗੱਲ ਕਰ ਰਹੇ ਨਾ ਹਰ ਬੰਦੇ ਨੂੰ ਫੀਲ ਨਹੀਂ ਹੁੰਦੀ ਸਿਰਫ ਬਰੀਕ ਬੰਦੇ ਨੂੰ ਹੋਏਗੀ ਕਿਆ ਬਾਤ ਮੋਟੇ ਦਿਮਾਗ ਵਾਲੇ ਵਾਸਤੇ 24 ਘੰਟੇ 24 ਮਿੰਟ 30 ਦਿਨ 12 ਮਹੀਨੇ ਇੱਕੋ ਜਿਹੇ ਨੇ ਸਹੀ ਗੱਲ ਕਿਆ ਕਹਿ ਇਹ ਵੀ ਗੱਲ ਹੀ ਸਹੀ ਗੱਲ ਉਹਨੂੰ ਠੰਡ ਠੰਡ ਲੱਗਦੀ ਹੈ ਸਾਨੂੰ ਠੰਡ 'ਚ ਹੋਰ ਬੜਾ ਕੁਛ ਫੀਲ ਹੁੰਦਾ ਉਹਨੂੰ ਸਿਰਫ ਸਰਦੀ ਲੱਗਦੀ ਹੈ ਬੜੀ ਬਰੀਕ ਗੱਲ ਵਾਹ ਵਾਹ ਸਹੀ ਗੱਲ ਫੈਸਲ ਸਾਹਿਬ ਇਹ ਨੂੰ ਆਪਣੇ ਆਪ ਨੂੰ ਬਰੀਕ ਕਹਿਣ ਲਿਆ ਨਹੀਂ ਨਹੀਂ ਮੈਂ ਗੱਲ ਕਰ ਰਿਹਾ ਮੈਂ ਕਦੋਂ ਗਿਆ ਮੈਂ ਉਸਤਾਦ ਜੀ ਨੂੰ ਕਹਿ ਰਿਹਾ ਉਹ ਅੱਛਾ ਇੱਕ ਹੋਰ ਗੱਲ ਉਸਤਾਦ ਜੀ ਇਹ ਮੁਹੱਬਤ ਹੁੰਦੀ ਆ ਮੇਰੇ ਹਿਸਾਬ ਨਾਲ ਫੀਲ ਜਿਹੜੀ ਨਾ ਕਿਸੇ ਚੀਜ਼ ਨਾਲ ਮੁਹੱਬਤ ਹੋਣ ਤੋਂ ਆ ਫੀਲ ਬੁਰੀ ਫੀਲ ਜਿਹੜੀ ਮੁਹੱਬਤ ਨਹੀਂ ਹੈ ਠੀਕ ਹੈ ਉਸਤਾਦ ਨਾਲ ਮੁਹੱਬਤ ਉਸਤਾਦ ਇੱਕ ਵਾਸ਼ਿੰਗ ਮਸ਼ੀਨ ਆ ਜਿਵੇਂ ਮੈਂ ਸਹੀ ਗੱਲ ਮੈਂ ਹਿਸਾਬ ਲਾਇਆ ਉਸਤਾਦ ਇੱਕ ਤੁਹਾਡੇ ਵੇਖੋ ਨਾ ਬਹੁਤ ਸਾਰੀਆਂ ਚੀਜ਼ਾਂ ਧੁੱਲ ਜਾਂਦੀਆਂ ਗਲਾਸ ਤਾਂ ਧੁੱਲ ਜਾਂਦੀਆਂ ਬਿਲਕੁਲ ਬਹੁਤ ਵੱਡੀ ਗੱਲ ਫੈਸਲ ਸਾਹਿਬ ਇਨਸਾਨ ਬੁਰਾਈ ਮੈਂ ਇੱਕ ਵਾਸ਼ਿੰਗ ਮਸ਼ੀਨ ਆ ਤੁਸੀਂ ਮੇਰੇ ਬੈਲਟ ਹੋ ਜਿਹੜੇ ਹਰ ਦੂਜੇ ਦਿਨ ਲੱਥ ਜਾਂਦਾ ਉਸਤਾਦ ਜਵੇਦ ਪੁੱਠਾ ਕਰਕੇ ਤੇ ਕਦੀ ਫਰੀਦ ਨੂੰ ਚੜਾ ਰਿਹਾ ਹੁੰਦਾ ਕਦੀ ਬਾਸ ਨੂੰ ਚੜਾ ਰਿਹਾ ਹੁੰਦਾ ਭਾਜੀ ਕੀ ਗੱਲ ਆ ਭਾਜੀ ਬਾਸ ਲੱਥ ਗਿਆ ਨਹੀਂ ਨਹੀਂ ਉਸਤਾਦ ਜੀ ਉਹਨੇ ਕਿਹਾ ਕਿ ਉਸਤਾਦ ਇੱਕ ਵਾਸ਼ਿੰਗ ਮਸ਼ੀਨ ਹੈ ਜਿਹੜਾ ਗੰਦੇ ਤੋਂ ਗੰਦੇ ਕੱਪੜੇ ਵੀ ਉਹ ਧੋ ਕੇ ਉਹ ਮਾਰ ਰਿਹਾ ਹਾਂਜੀ ਸ਼ਿਗਰ ਤੋਂ ਕੱਪੜੇ ਨੇ ਉਸਤਾਦ ਜੀ ਠੀਕ ਹੈ ਯਾਰ ਫਿਰ ਉਸਤਾਦ ਇੱਕ ਢੋਲ ਅੱਛਾ ਕਈ ਬੰਦੇ ਕਲੇਸ਼ ਪਾਉਣ ਵਾਲੇ ਹੁੰਦੇ ਨੇ ਤੂੰ ਵੀ ਹੈਗਾ ਲੇਕਿਨ ਤੂੰ ਨਾਰਮਲ ਜਿਹਾ ਕਈ ਬੰਦੇ ਕਲੇਸ਼ ਪਾਉਣ ਵਾਲੇ ਹੁੰਦੇ ਨੇ ਦੁਨੀਆ ਜਹਾਨ ਦੀ ਉਹਨਾਂ ਅੱਗੇ ਕੋਈ ਗੱਲ ਕਰ ਦਿਓ ਉਹਨਾਂ ਨੇ ਉਹ ਤੂੰ ਐਂ ਨੂੰ ਕੀਤੀ ਉਹਨਾਂ ਨੇ ਇੱਧਰ ਨੂੰ ਜ਼ਰੂਰ ਲੈ ਗਏ ਤੂੰ ਐਸੀ ਗੱਲ ਕਰਨੀ ਹੈ ਜਿਹੜੀ ਪੂਰੀ ਦੁਨੀਆ ਮੰਨਦੀ ਹੈ ਕਿ ਆਹ ਗੱਲ ਇੱਦਾਂ ਹੀ ਆ ਲੈ ਉਹ ਬੰਦਿਆਂ ਦੇ ਸਾਹਮਣੇ ਤੂੰ ਕਰ ਮਤਲਬ ਤੂੰ ਕੋਈ ਗੱਲ ਕਰਦੇ ਪਾਣੀ ਸਿਹਤ ਵਾਸਤੇ ਕਿੰਨਾ ਅੱਛਾ ਪਾਣੀ ਜ਼ਿਆਦਾ ਪੀਓ ਇਹਦੇ 'ਚ ਕੋਈ ਦੋ ਰਾਏ ਨਹੀਂ ਤੂੰ ਇਹ ਵੀ ਕਰਦੇ ਮੈਂ ਉੱਥੇ ਵੀ ਦੱਸਣਾ ਕਿ ਨਹੀਂ ਮੈਨੂੰ
ਮਤਲਬ ਤੈਨੂੰ ਨਹੀਂ ਮੈਂ ਮਹਿਫਲ ਦੇ ਵਿੱਚ ਉੱਤੇ ਜਾਣ ਦੇਣਾ ਸੱਚੇ ਹੋਣ ਦੇਣਾ ਹਾਂ ਕਿ ਯਾਨੀ ਯਾਨੀ ਹੁਣ ਤੂੰ ਆ ਗੱਲ ਕਰਕੇ ਯਾਰ ਪਾਣੀ ਕਿੱਡੀ ਵੱਡੀ ਨਿਮਤ ਹੈ ਹਾਂ ਦੇਖੋ ਯਾਰ ਪਾਣੀ ਜਿਹੜਾ ਕਿੱਡਾ ਅੱਛੀ ਚੀਜ਼ ਹੈ ਸਿਹਤ ਲਈ ਇਹ ਦਿਹਾੜੀ 'ਚ ਕਮ ਅਜ਼ ਕਮ 4-5 ਗਲਾਸ ਘੱਟ ਤੋਂ ਘੱਟ ਪੀ ਲੈਣੇ ਚਾਹੀਦੇ ਹਾਂਜੀ ਫਰੀਦ ਸਾਹਿਬ ਲੇਕਿਨ ਗਰਮ ਚੀਜ਼ ਦੇ ਉੱਤੋਂ ਪਾਣੀ ਪੀ ਲਓ ਨੁਕਸਾਨ ਵੀ ਦੇ ਦਿੰਦਾ ਤੁਸੀਂ ਚਾਹ ਪੀਂਦੇ ਉੱਤੋਂ ਪਾਣੀ ਪੀ ਲਓ ਯਾਰ ਮੈਂ ਸਿਰਫ ਪਾਣੀ ਦਾ ਗੱਲ ਕੀਤੀ ਨਾ ਕਿ ਪਾਣੀ ਹਾਂ ਠੀਕ ਆ ਵੀ ਠੀਕ ਆ ਲੇਕਿਨ ਇਹ ਆ ਕਿ ਕਿਸ ਟਾਈਮ ਪਾਣੀ ਪਾਣੀ ਦਾ ਵੀ ਭਾਈ ਇੱਕ ਤਰੀਕਾ ਹਰ ਚੀਜ਼ ਦਾ ਤਰੀਕਾ ਹੁੰਦਾ ਹੈ ਹੁਣ ਮਤਲਬ ਤੂੰ ਆਪਣੀ ਵਾਲਦਾ ਦੀ ਗੱਲ ਕਰ ਲਾ ਮੈਂ ਵਾਲਦਾ ਦੇ ਮਾਂ ਦੀ ਗੱਲ ਕਰਾਂਗਾ ਕਿ ਸਾਜੀ ਵੇਖੋ ਦੁਨੀਆ ਦੇ ਵਾਹਦ ਇੱਕ ਐਸਾ ਰਿਸ਼ਤਾ ਮਾਂ ਵਾ ਯਾਰ ਮਾਂ ਨਹੀਂ ਹੁਣ ਮਾਂ ਤੂੰ ਜਾਨਵਰਾਂ ਦੀ ਸੱਪ ਖਾ ਜਾਂਦੇ ਆਪਣੇ ਬੱਚੇ ਬੜੇ ਜਾਨਵਰ ਆਪਣੇ ਬੱਚੇ ਮਾਰ ਦਿੰਦੇ ਨੇ ਨਹੀਂ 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 ਇਨਸਾਨ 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 ਦੀਆਂ ਮਾਵਾਂ ਆਪਣੇ ਬੱਚੇ ਚੁੱਕ ਕੇ ਰਾਤ ਨੂੰ ਅੱਗੋਂ ਪੋ ਅੱਗੋਂ ਆਉਣੀਆਂ ਸਰਦੀਆਂ ਆ ਵੇਖੀ ਆਪਣੇ 6-6 ਸਾਲ ਦੇ ਬੱਚੇ ਲਿਆ ਕੇ ਸੜਕਾਂ ਦੇ ਮੰਗਣ ਦੇ ਮਾਂ ਪਿੱਛੇ ਬੈਠੀ ਹੁੰਦੀ ਪਿਓ ਪਿੱਛੇ ਬੈਠਾ ਹੁੰਦਾ ਮੈਂ ਆਪਣੀ ਮਾਂ ਦੀ ਗੱਲ ਯਾਰ ਤੇ ਉਹ ਐਜ਼ ਏ ਇਨਸਾਨ ਤੇਰੀ ਮਾਂ ਐਜ਼ ਏ ਇਨਸਾਨ ਵੀ ਇਸ ਤੋਂ ਵੱਡਾ ਉਹਦਾ ਉਹ ਕਿ ਕੀ ਗਲਤੀ ਹੈ ਵੀ ਤੈਨੂੰ ਜੰਮਤਾ ਨੇ ਇਹ ਤਾਂ ਬਲੰਡਰ ਹੈ ਨਾ ਗਲਤੀਆਂ ਗਲਤੀ ਇਨਸਾਨ ਕੋਲ ਗਲਤੀ ਹਰ ਇਨਸਾਨ ਕੋਲ ਹੁੰਦੀ ਕਿਉਂਕਿ ਤੂੰ ਪੈਦਾ ਹੋ ਗਿਆ ਹੁਣ ਤੇਰੀ ਮਾਂ ਵਾ ਸਾਡੀ ਵੀ ਮਾਂ ਵਾ ਅਸੀਂ ਕੁਛ ਨਹੀਂ ਕਹਿ ਸਕਦੇ ਲੇਕਿਨ ਜੋ ਹੋ ਗਿਆ ਉਹਦਾ ਉਜ਼ਾਲਾ ਨਹੀਂ ਹੈ ਯਾਰ ਇਹ ਗੱਲ ਸਤਾਜੀ ਬਿਲਕੁਲ ਠੀਕ ਗੱਲ ਹੈ ਲੇਕਿਨ ਖੁਸ਼ਬੂਆਂ ਚੋਂ ਬੇਮਿਸਾਲ ਗੁਲਾਬ ਦੇ ਫੁੱਲ ਦੀ ਖੁਸ਼ਬੂ ਹੁੰਦੀ ਕਿ ਨਹੀਂ ਸਾਜੀ ਲੇਕਿਨ ਉਹ ਛੱਪੜ ਦੇ ਕਿਨਾਰੇ ਉੱਗਿਆ ਹੋਵੇ ਛੱਪੜ ਦੀ ਬਦਬੂ ਤੋਂ ਜ਼ਿਆਦਾ ਹੋਵੇ ਕੀ ਤੈਨੂੰ ਖੁਸ਼ਬੂ ਹੋਣੀ ਯਾਰ ਉਹਨੇ ਕਿਹਾ ਗੁਲਾਬ ਦਾ ਉਹ ਫੁੱਲ ਜਿਹੜਾ ਛੱਪੜ ਦੇ ਨਹੀਂ ਨਹੀਂ ਇਹ ਨਹੀਂ ਉਹਨੇ ਕਿਹਾ ਇਕੱਲਾ ਗੁਲਾਬ ਦਾ ਫੁੱਲ ਮੈਨੂੰ ਸਮਝ ਆ ਗਈ ਤੇ ਤੁਸੀਂ ਉਹਦੀ ਗੱਲ ਇਹ ਆ ਗੁਲਾਬ ਦਾ ਫੁੱਲ ਵਿੱਚ ਅੰਦਰ ਦਾ ਵੀ ਇੱਕ ਮੌਸਮ ਹੁੰਦਾ ਤੁਹਾਡੇ ਅੰਦਰ ਦਾ ਮੌਸਮ ਵੀ ਠੀਕ ਗੁਲਾਬ ਕੀ ਕਰੂਗਾ ਸਿਰਫ ਖੁਸ਼ਬੂ ਦੀ ਗੱਲ ਕੀਤੀ ਹੈ ਖੁਸ਼ਬੂ ਜਿਹੜੀ ਸਮੁੰਦਰ ਦੀ ਗਹਿਰਾਈ ਹੈ ਉਹ ਖਾਦਾਂ ਪਾ ਰਹੀਆਂ ਨੇ ਗੁਲਾਬ ਦੀ ਤੂੰ ਖੁਸ਼ਬੂ ਰਹੀ ਨਹੀਂ ਆਪਣੀਆਂ ਬਾਹਾਂ ਨੂੰ ਤਸ਼ਬੀਹ ਦਿੱਤੀ ਆਪਣੇ ਭਰਾਵਾਂ ਨਾਲ ਹਾਂਜੀ ਕਿ ਮੇਰੀਆਂ ਬਾਹਾਂ ਨੇ ਤੁਹਾਡੇ ਸਾਥੀ ਤੇ ਤੂੰ ਦੇਖ ਲੈ ਤੇਰੀਆਂ ਬਾਹਾਂ ਕਿਦਾਂ ਦੀਆਂ ਤੇ ਮੈਂ ਵੀ ਉਹਨਾਂ ਦੇ ਬਈ ਨਹੀਂ ਤੂੰ ਮਾਣ ਕਰਦਾ ਆਪਣੀਆਂ ਬਾਹਾਂ ਤੇ ਜਿਹੜਾ ਇੱਥੇ ਹੁਣ ਤੋਂ ਤੈਨੂੰ 1.5 ਘੰਟਾ ਲੇਟ ਕਰਾ ਦਿੰਦਾ ਚਲੋ ਠੀਕ ਤੇ ਤੂੰ ਲੜ ਪੈਂਦਾ ਉਹਦੇ ਨਾਲ ਨਹੀਂ ਉਹ ਬਾਹਾਂ ਨੇ ਸ਼ਰੀਕਾ ਕਿਹਨੂੰ ਕਹਿੰਦੇ ਦੱਸੋ ਲਓ ਅੱਜ ਤੱਕ ਬੜਾ ਸੁਣਿਆ ਹੋਣਾ ਸ਼ਰੀਕੇਬਾਜ਼ੀ ਸ਼ਰੀਕੇਬਾਜ਼ੀ ਸ਼ਰੀਕਾ ਕਹਿੰਦੇ ਕਿਹਨੂੰ ਚਲੋ ਇਹ ਦੱਸੋ ਸ਼ਰੀਕੇ ਦੀ ਡੈਫੀਨੇਸ਼ਨ ਦੱਸੋ ਸ਼ਰੀਕ ਯਾਨੀ ਤੁਹਾਡੇ ਖੂਨ ਦੇ ਵਿੱਚ ਸ਼ਰਾਕਤ ਜਿੰਨਾ ਦੀ ਖੂਨ ਦੀ ਤਾਂ ਗੱਲ ਨਹੀਂ ਆਈ ਸ਼ਰੀਕ ਤੋਂ ਸ਼ਰੀਕਾ ਨਾ ਸ਼ਰੀਕਾ ਤਾਂ ਫਿਰ ਤੁਸੀਂ ਵੀ ਹੋ ਤੁਸੀਂ ਵੀ ਸ਼ਰੀਕ ਆ ਸ਼ਰੀਕੇ ਦੀ ਡੈਫੀਨੇਸ਼ਨ ਸਹੀ ਦੱਸਣੀ ਸ਼ਿਰਕਤ ਕਰਨ ਵਾਲਾ ਸ਼ਰੀਕਾ ਉਹ ਜਿਹਨੇ ਗਾਣਾ ਗਾਇਆ ਬੱਕਾ ਬੱਕਾ ਵਾਲਾ ਤੁਹਾਡੇ ਨਾਲ ਸ਼ਰੀਕ ਆ ਤੁਹਾਡੇ ਬਲੱਡ ਚ ਤੁਹਾਡੇ ਖੂਨ ਚ ਤੁਹਾਡੇ ਨਹੀਂ ਪੈਣਾ ਕਹਿੰਦੇ ਨੇ ਮਾਂ ਪਿਓ ਤੋਂ ਬਾਅਦ ਸਾਰਾ ਸ਼ਰੀਕਾ ਹੀ ਆ ਮਾਂ ਪਿਓ ਤੋਂ ਇਹ ਕਹਿੰਦੇ ਨੇ ਲੋਕ ਕਿ ਮਾਂ ਪਿਓ ਸ਼ਰੀਕਾ ਨਹੀਂ ਬਾਅਦ ਚ ਸਾਰੇ ਸ਼ਰੀਕੇ ਨੇ ਭਰਾ ਭਰਾ ਨੂੰ ਲਾਲਚ ਆ ਜਾਂਦੇ ਨੇ ਜਾਇਦਾਦਾਂ ਤੋਂ ਮਾਰ ਦਿੰਦੇ ਨੇ ਕਤਲ ਕਰ ਦਿੰਦੇ ਨੇ ਸਕੇ ਭਰਾ ਜਾ ਕਚਹਿਰੀਆਂ ਜਾ ਉਹ ਨਹੀਂ ਨਾ ਸਾਡੇ ਤੇ ਇਦਾਂ ਦਾ ਹੈ ਹੀ ਨਹੀਂ ਕੁਛ ਵੀ ਅੱਛਾ ਫੇਰ ਇੱਕ ਹੋਰ ਗੱਲ ਦੱਸੋ ਲਓ ਜੀ ਨਾਜ਼ਰੀਨ ਨੇ ਮੈਨੂੰ ਦੱਸੀ ਤੂੰ ਜ਼ਰਾ ਦੁਨੀਆ ਕੀ ਕਹੂਗੀ ਇਹ ਇੰਪੈਕਟ ਹੁੰਦਾ ਇਹ ਗੱਲ ਤੂੰ ਛੱਡ ਦੇ ਦੁਨੀਆ ਕੀ ਕਹੂਗੀ ਕਿਹਣ ਆ ਦੁਨੀਆ ਕੌਣ ਆ ਦੁਨੀਆ ਕੌਣ ਆ ਸਹੀ ਹੈ ਨਹੀਂ ਨਹੀਂ ਦੁਨੀਆ ਭਾਵੇਂ ਤੁਸੀਂ ਜੋ ਮਤਲਬ ਕਿ ਕੋਈ ਚੀਜ਼ ਨਜਾਇਜ਼ ਕੀਤੀ ਆ ਗੰਦੇ ਕੱਪੜੇ ਪਾ ਕੇ ਫਿਰਨ ਦੇ ਤੇ ਦੁਨੀਆ ਨੇ ਕਹਿਣਾ ਹੀ ਕਿ ਯਾਰ ਆ ਕੀ ਪਾਇਆ ਕਿਹੜੀ ਦੁਨੀਆ ਇੱਕ ਬੰਦਾ ਤੈਨੂੰ ਕਹਿ ਦੂਗਾ ਦੁਨੀਆ ਕਿਹੜੀ ਦੋ ਕਹਿ ਦੇਣਗੇ ਤੇਰੇ ਮਹੱਲੇ ਦੇ 8-10 ਬੰਦੇ ਕਹਿ ਦੇਣਗੇ ਨਹੀਂ ਤੇਰੇ ਮਹੱਲੇ ਦੇ 8-10 ਬੰਦੇ ਕਹਿ ਦੇਣਗੇ 15 ਬੰਦੇ ਕਹਿ ਦੇਣਗੇ ਸਾਰਾ ਮਹੱਲਾ ਕਹਿ ਦੇਗਾ ਕਿ ਫਰੀਦ ਨੇ ਗੰਦੇ ਕੱਪੜੇ ਪਾਏ ਦੁਨੀਆ ਕਿਹੜੀ ਹੋ ਗਈ ਯਾਰ ਮਿਸਾਲ ਹੀ ਕੋਈ ਨਹੀਂ ਉਹ ਯਾਰ ਏਦਾਂ ਥੋੜੀ ਹੁੰਦਾ ਜਾਪਾਨ ਚੋਂ ਤੈਨੂੰ ਮੇਲਾਂ ਆਉਂਦੀਆਂ ਵੀ ਤੂੰ ਗੰਦੇ ਕੱਪੜੇ ਪਾਏ ਨਿਊਜ਼ੀਲੈਂਡ ਤੋਂ ਤੈਨੂੰ ਫੋਨ ਆਵੇ ਵੀ ਤੂੰ ਗੰਦੇ ਕੱਪੜੇ ਪਾ ਫਿਰ ਤੂੰ ਕਹਿ ਵੀ ਹਾਂ ਵੀ ਗਲੋਬਲ ਲੈਵਲ ਤੇ ਮੈਂ ਜ਼ਲੀਲ ਹੋਇਆ ਬਈ ਦੁਨੀਆ ਯਾਰ ਉਹ ਦੁਨੀਆ ਓ ਯਾਰ ਇੱਕ ਮਿੰਟ ਦੱਸ ਦਿੰਨਾ ਮੈਂ ਤੁਸੀਂ ਦੱਸੋ ਫੈਸਲ ਸਾਹਿਬ ਦੁਨੀਆ ਕੀ ਕਹੂਗੀ ਇਹ ਕੌਣ ਆ ਦੁਨੀਆ ਲਫ਼ਜ਼ ਨਹੀਂ ਇਹ ਲਫ਼ਜ਼ ਹੈਗਾ ਲੋਕ ਕੀ ਕਹਿਣਗੇ ਕੌਣ ਲੋਕ ਲੋਕ ਨਹੀਂ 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 ਲੋਕ ਨਹੀਂ ਨਹੀਂ ਹਾਂ ਲੋਕਾਂ ਦੀਆਂ ਗੱਲਾਂ ਉਹ ਲੋਕੀ ਕੌਣ ਨੇ ਜਿਹੜੇ ਗੱਲਾਂ ਕਰਦੇ ਨੇ ਕੌਣ ਹੁੰਦੇ ਗੱਲਾਂ ਕਰਨ ਵਾਲੇ ਸਰ ਤੁਸੀਂ ਗੰਦੇ ਕੱਪੜੇ ਪਾ ਕੇ ਦੁਨੀਆ ਕੀ ਨਜ਼ਰੋਂ ਮੇਂ ਹਮਰੇ ਬੇਆਬਰੂ ਕਰਦੀ ਆ ਆਹੋ ਦੁਨੀਆ ਕੀ ਨਜ਼ਰੋਂ ਮੇਂ ਕਿਹੜੀ ਯਾਰ ਦੁਨੀਆ 'ਚ ਰਹਿਣ ਵਾਲਿਆਂ ਨੂੰ ਦੁਨੀਆ ਕਹਿ ਦੇ ਹਾਏ ਹਾਏ ਉਸਤਾਦੀ ਮੇਰੀ ਗੱਲ ਤੂੰ ਅਗਰ ਚੋਰੀ ਕੀਤੀ ਆ ਤੂੰ ਮੁਆਸ਼ਰਾ ਕਹਿ ਲੋ ਦੁਨੀਆ ਦੀ ਨਜ਼ਰ 'ਚ ਤੂੰ ਇੱਕ ਘਟੀਆ ਇਨਸਾਨ ਹੋ ਗਿਆ ਮਤਲਬ ਕਿ ਸਿਡਨੀ ਜਿਹੜੇ ਵਾਮ ਬੈਠੀ ਆ ਉਹ ਵੀ ਤੈਨੂੰ ਗਲਤ ਸਮਝ ਰਹੀ ਹੈ ਨਹੀਂ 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 ਉਸਤਾਦੀ ਮੇਰੀ ਮੈਂ ਤਾਂ ਇੱਕ ਸਿਡਨੀ ਆ ਮੈਂ ਗੱਲ ਕਰ ਰਿਹਾ ਵੇਖੋ
ਦੁਨੀਆ ਦੀ ਨਜ਼ਰ ਚ ਫਰੀਦ ਸਾਬਰੀ ਇੱਕ ਆਦਮੀ ਹੈ। ਠੀਕ ਆ, ਠੀਕ ਹੈ, ਐਕਸੈਪਟ ਕਰ ਲਿਆ। ਹੁਣ ਮੈਂ ਕਹਿੰਦਾ ਵਾਂ ਕਿ ਮੇਰਾ ਉਸਤਾਦ ਹੀ ਮੇਰੀ ਦੁਨੀਆ ਹੈ, ਉਹ ਤੁਹਾਡੀ ਨਜ਼ਰ ਚ। ਨਹੀਂ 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 ਦੁਨੀਆ ਕੀ ਕਹੂਗੀ। ਆਹੋ, ਉਹ ਦੁਨੀਆ ਕੌਣ ਆ? ਉਹ ਜਿਹੜਾ ਜਿਹੜਾ ਵੇਖ ਰਿਹਾ ਨਾ ਤੁਹਾਨੂੰ ਉਸਤਾਦ ਜੀ, ਮਿਸਾਲ ਦੇ ਤੌਰ ਤੇ ਤੁਸੀਂ ਦੁਬਈ ਚਲੇ ਜਾਓ ਗੰਦੇ ਕੱਪੜੇ ਪਾ ਕੇ, ਲੋਕਾਂ ਨੇ ਤੇ ਕਹਿਣਾ ਹੈ ਨਾ। ਉਹ ਯਾਰ, ਉਹ ਕਹਿੰਦੇ ਨੇ ਕਿ 2-4-5-100-50,000 ਬੰਦੇ ਨੇ ਵੇਖੇ ਤੇ ਦੁਨੀਆ ਤੇ ਨਹੀਂ ਨਾ ਸਾਰੀ। ਨਹੀਂ, 50,000 ਬੰਦਾ ਵੀ ਉਹਦਾ ਜਿਹੜਾ ਕੋਈ ਬਹੁਤ ਫੇਮਸ ਹੋਵੇ। ਆਹੋ, ਇੱਕ ਆਮ ਜਿਹਾ ਬੰਦਾ ਜਿਹੜਾ ਨਾ ਕਦੀ ਦੁਬਈ ਗਿਆ ਨਾ ਕਿਤੇ ਨਹੀਂ, ਉਹ ਵੀ ਇਹੀ ਗੱਲ ਕਰ ਰਿਹਾ ਹੁੰਦਾ। ਉਹਦੇ ਨਾਲ ਦੇ ਮਹੱਲੇ 'ਚ ਨਹੀਂ ਕਿਸੇ ਨੂੰ ਪਤਾ ਹੁੰਦਾ ਇੱਥੇ ਰਹਿੰਦਾ ਤੇ ਉਹ ਦੁਨੀਆ ਦੀ ਮਿਸਾਲ ਦੇ ਰਿਹਾ। ਇਹ ਦੁਨੀਆ ਪਤਾ ਕਿੱਥੋਂ ਹੋਇਆ ਸੀ? ਇਹ ਉਹ ਕਹਿੰਦੇ ਨਹੀਂ ਰੱਖੇ ਤੇ ਇੱਧਰੋਂ ਵੜਿਆ ਤੇ ਪੜਿਆ ਨਿਕਲ ਜਾ, ਕਹਿੰਦਾ ਮੇਰੀ ਦੁਨੀਆ ਬਦਲ ਗਈ। ਉਹ ਆ ਦੁਨੀਆ। ਸਰ ਇੱਕ ਹੋਰ ਗੱਲ, ਇਹਦੇ 'ਚ ਦੁਨੀਆ ਇਸ ਲਈ ਕਿਹਾ ਜਾਂਦਾ ਕਿ ਦੁਨੀਆ 'ਚ ਰਹਿਣ ਵਾਲੇ ਜਿੰਨੇ ਲੋਕ ਨੇ, ਹਾਂ ਤੁਹਾਡਾ ਲੌਜਿਕ ਸਹੀ ਹੈ ਕਿ ਦੁਨੀਆ 'ਤੇ ਇੱਕ ਪੂਰੀ ਜ਼ਮੀਨ 'ਤੇ ਰਹਿਣ ਵਾਲੇ ਲੋਕਾਂ ਦੀ ਇੱਕ ਮਜਮੂਆ ਵਾ। ਅਸੀਂ ਇਹ ਕਿਉਂ ਕਹਿ ਦਿੰਦੇ ਕਿ ਦੁਨੀਆ, ਅਸੀਂ ਕਹਿ ਦਈਏ ਕਿ ਯਾਰ ਕੁਛ, ਯਾਨੀ ਹੁਣ ਤੁਹਾਡੇ ਹਿਸਾਬ ਨਾਲ ਅਸੀਂ ਕਿਹਾ ਕਰੀਏ ਕਿ ਯਾਰ 15 ਕੁ ਲੋਕ ਕਹਿਣਗੇ, ਏਦਾਂ ਕਹੀਏ। ਅੱਛਾ ਹੁਣ ਮੇਰੀ ਗੱਲ ਸੁਣੋ, ਸ਼ਰੀਕਾ ਸਾਜੀ ਇਹ ਵੀ ਕਹਿੰਦੇ ਇੱਕ ਤੇ। ਅੱਛਾ, ਤੂੰ ਘਰ ਬੈਠਾ ਕਹਿ ਦੇ ਵੀ ਸ਼ਰੀਕਾ ਨਹੀਂ ਮੈਨੂੰ ਜੀਣ ਦਿੰਦਾ, ਤੇ ਜਿਹਨਾਂ ਨੂੰ ਤੂੰ ਕਹਿ ਰਿਹਾ ਨਾ ਉਹ ਵੀ ਘਰ ਬੈਠੇ ਇਹੀ ਕਹਿ ਰਹੇ ਆ। ਦੇਖ ਮੇਰੀ ਗੱਲ ਸੁਣ, ਤੂੰ ਮਾਈਕ ਲੈ ਕੇ ਬਾਹਰ ਨਿਕਲ ਜਾ ਜੀ, ਐਕਸਪੈਰੀਮੈਂਟ ਕਰ ਲਾ। ਸਵੇਰੇ ਤੂੰ ਇੱਕ ਰੋਡ ਸ਼ੋਅ ਕਰਨਾ, ਝੂਠ ਬੋਲਦੇ ਲੋਕੀ, ਮੰਨਦਾ ਲੋਕੀ ਝੂਠ ਬੋਲਦੇ ਆ, ਤੂੰ ਇੱਕ ਬਾਜ਼ਾਰ 'ਚ ਜਾਣਾ, ਉਸ ਬਾਜ਼ਾਰ ਦੇ ਵਿੱਚ 5,000 ਬੰਦਾ ਵਾ, ਤੂੰ ਮਾਈਕ ਲੈ ਕੇ ਵੜ ਜਾ, ਤੂੰ ਕਸਮ ਦੇ ਸਕਦਾ 5 ਦਾ 5,000 ਬੰਦਾ ਇਹਨਾਂ 'ਚੋਂ ਕੋਈ ਝੂਠਾ ਨਹੀਂ ਹੈਗਾ, ਝੂਠ ਬੋਲ ਸਕਦੇ, ਹੋ ਸਕਦੇ ਜੀ। ਲੈ ਬਈ, ਤੂੰ ਕਿਸੇ ਬੰਦੇ ਨੂੰ ਇਹ ਸਵਾਲ ਕਰਨਾ ਵਾ, ਭਾਜੀ ਤੁਸੀਂ ਇੱਕ ਝੂਠੇ ਆਦਮੀ ਹੋ? ਉਹ ਕਹੇਗਾ ਨਹੀਂ। ਪੂਰਾ ਬਾਜ਼ਾਰ ਮੁੱਕ ਜਾਏਗਾ, ਤੈਨੂੰ ਕੋਈ ਇਹ ਕਹਿ ਜਾਵੇ ਕਿ ਹਾਂ ਜੀ ਅਲਹਮਦੁਲਿਲਾ ਮੈਂ ਇੱਕ ਝੂਠਾ ਆਦਮੀ, ਮੈਨੂੰ ਵੜ ਲਈ, ਤੇ ਝੂਠਾ ਕੌਣ ਆ ਫਿਰ? ਇਹ ਦੱਸ ਕੌਣ ਇਹ? ਇੱਕ ਮਿੰਟ ਠਹਿਰ ਜਾਓ, ਮੈਂ ਤੇਰਾ ਇੰਟਰਵਿਊ ਲੈ ਰਿਹਾ। ਅਸਲਾਮ ਅਲੈਕੁਮ ਜਨਾਬ, ਆਪਕਾ ਨਾਮ ਕਿਆ ਹੈ? ਫਰੀਦ ਸਾਬਰੀ ਮੇਰਾ ਨਾਮ। ਫਰੀਦ ਸਾਬਰੀ ਸਾਹਿਬ, ਮੈਂ ਇੱਕ ਸਰਵੇ ਕਰ ਰਹਾ ਹੂੰ ਜੀ, ਆਪ ਮੁਝੇ ਯੇ ਬਤਾਏ, ਆਪ ਝੂਠ ਬੋਲਤੇ ਕਭੀ ਕਭੀ? ਝੂਠ ਆਮ ਸਾਰੀ ਦੁਨੀਆ ਬੋਲਦੀ ਹੈ, ਆਪ ਇੱਕ ਝੂਠੇ ਇਨਸਾਨ ਹੈ? ਨਹੀਂ, ਇਹ ਕਹਿਣਾ ਕਿ ਮੈਂ ਇੱਕ ਝੂਠਾ ਇਨਸਾਨ ਹੂੰ, ਇਹ ਕਭੀ ਕਭਾਰ ਝੂਠ ਬੋਲ। ਸੁਣੇ ਸੁਣੇ, ਝੂਠਾ ਉਸੇ ਕਹਤੇ ਜੋ ਝੂਠ ਬੋਲਤਾ ਹੋ, ਕਭੀ ਕਭਾਰ ਵਾਲਾ ਇਹ ਨਹੀਂ, ਪਰਸੈਂਟੇਜ ਕਾ ਇਸ ਮੇ ਮਸਲਾ ਨਹੀਂ ਹੈ, ਜੋ ਝੂਠ ਬੋਲਤਾ ਹੋ ਉਸੇ ਕਹਤੇ ਇਹ ਝੂਠਾ ਇਨਸਾਨ ਹੈ, ਇਹ ਬਾਤ ਠੀਕ ਹੈ? ਸਰ ਨਹੀਂ, ਦੇਖੇ ਇਹ ਐਸੇ ਕੈਸੇ ਕਹਿ, ਇੱਕ ਔਰਤ ਕਹਤੀ ਹਾਏ ਮੈਂ ਮਰ ਗਈ ਤੇ ਮਤਲਬ ਮਰ ਜਾਂਦੀ ਹੈ? ਉਹ ਵੈਸੇ ਕਹਿੰਦੀ ਆਪ ਨਾਰਮਲ, ਆਪ ਨਾਰਮਲ ਝੂਠ ਬੋਲਦੇ ਹੈ ਤੇ ਨਾਰਮਲ। ਸਰ ਝੂਠ ਨਾਰਮਲੀ ਕਦੇ ਕਦੇ ਬੱਚੇ ਸੇ ਬੋਲਦੀ ਆ, ਘਰ ਬੋਲਦੀ ਆ, ਹਰ ਇਨਸਾਨ ਬੋਲਦਾ ਹੈ। ਆਪ ਹਰ ਇਨਸਾਨ ਕੋ ਛੋੜੇ, ਆਪਕਾ ਇੰਟਰਵਿਊ ਹੈ, ਆਪ ਇਸ ਤਰ੍ਹਾਂ ਬੋਲਤੇ ਹੈ ਜੀ? ਬੋਲਦਾ ਰੋਜ਼ਮਰਾ ਕਦੇ ਕਦੇ ਕਦਾ? ਹਾਂ ਜੀ ਬੋਲਦਾ। ਆਪ ਇੱਕ ਝੂਠੇ ਇਨਸਾਨ ਹੈ? ਨਹੀਂ। ਲਓ ਜੀ, ਪੂਰਾ ਬਾਜ਼ਾਰ ਤੁਹਾਨੂੰ ਆ ਕਹੇਗਾ। ਨਹੀਂ ਸਰ, ਮੈਂ ਹਾਫ ਸੱਚਾ ਹਾਫ ਝੂਠਾ। ਠੀਕ ਹੋ ਗਈ ਗੱਲ। ਸਰ ਕੋਈ ਬੰਦਾ ਇਹ ਨਹੀਂ ਕਹੇਗਾ ਕਿ ਮੈਂ ਇੱਕ ਝੂਠਾ ਆਦਮੀ ਹਾਂ, ਕੋਈ ਵੀ ਨਹੀਂ ਕਹੇਗਾ, ਕੋਈ ਨਹੀਂ ਕਹੇਗਾ। ਸਰ ਇਹ ਕਹਿਣਗੇ ਨਹੀਂ ਨਹੀਂ ਉਹ ਤੇ ਮਜਬੂਰਨ ਕਦੀ ਬੋਲਣਾ ਪੈਂਦਾ, ਲੇਕਿਨ ਹਾਂ ਮਜਬੂਰਨ ਬੋਲਦੇ ਹੋ, ਬੋਲਦੇ ਹੋ, ਹਾਂਜੀ, ਇਹਦਾ ਮਤਲਬ ਤੁਸੀਂ ਝੂਠੇ ਹੋ? ਨਹੀਂ ਯਾਰ, ਇਹ ਕਿਹੜੀ ਲੌਜਿਕ ਆ? ਜਦੋਂ ਬੋਲ ਵੀ ਰਹੇ ਤੇ ਕਹਿ ਰਹੇ ਨਹੀਂ ਮੈਂ। ਠੀਕ, ਸਮਝ ਆ ਰਹੀ ਗੱਲ ਦੀ? ਭਾਵੇਂ ਤੂੰ ਮੈਂ ਕਹਿੰਦਾ ਮਨਾ ਕੇ ਦਿਖਾ ਦੇ ਕਿਸੇ ਨੂੰ, ਹਾਂਜੀ, ਕਿਸੇ ਨੂੰ ਕਹਿ ਦੇ, ਉਹਨੇ ਕਹਾ ਭਾਵੇਂ ਤੁਸੀਂ ਮੋਟਰਸਾਈਕਲ ਚਲਾਉਂਦੇ ਹੋ, ਤੁਸੀਂ ਬੇਹੂਦਾ ਇੰਜ ਮੋਟਰਸਾਈਕਲ ਚਲਾਉਂਦੇ ਹੋ। ਉਹਨੇ ਕਹਿਣਾ ਨਹੀਂ, ਤੂੰ ਮੈਨੂੰ ਇੱਕ ਬੰਦਾ ਪੂਰੇ ਸ਼ਹਿਰ 'ਚੋਂ ਲੱਭ ਕੇ ਦਿਖਾ ਦੇ ਜਿਹੜਾ ਬਿਲਕੁਲ ਰੁਟੀਨ ਲਾਈਫ ਨਾ ਗੁਜ਼ਾਰ ਰਿਹਾ ਹੋਵੇ, ਰੁਟੀਨ ਜਾਂ ਸਾਰਿਆਂ ਦੀ ਅੱਛੀ ਲਾਈਫ। ਹਾਂ ਹਾਂ, ਇੱਕ ਬੰਦਾ ਮੈਨੂੰ ਦਿਖਾ ਦੇ, ਕੋਈ ਹਰ ਬੰਦੇ ਤੋਂ ਸੁਣੇਗਾ ਭਾਈ ਆਪਾਂ ਨਾ ਕਿਸੇ ਨਾਲ ਮਾੜੀ ਕਰੀ ਦੀ ਨਾ ਆਪਾਂ ਕਰੀ, ਓਏ ਹੋਏ ਹੋਏ ਲੈਣ ਹਰ ਉਸ ਬੰਦੇ ਸਾਜੀ ਨਾ ਆਰਾਮ ਖਾਈਦਾ ਵਾ, ਨਾ ਬੱਚਿਆਂ ਨੂੰ ਆਰਾਮ ਖਵਾਈਦਾ, ਹਰ ਬੰਦਾ ਸਾਜੀ ਝੂਠ ਬੋਲਣ ਦਾ ਫਾਇਦਾ ਕੋਈ ਨੀ, ਸਿੱਧੀ ਗੱਲ ਕਰੀ ਦੀ ਅਗਲੇ ਨਾਲ, ਮੰਨ ਲਵੇ ਠੀਕ ਹੈ, ਤੇ ਭਾਈ ਝੂਠ ਹਰ ਬੰਦਾ, ਉਹ ਮੈਨੂੰ ਕੋਈ ਬੁਰਾ ਬੰਦਾ ਲੱਭ ਕੇ ਤੇ ਵਹਾ ਕੇ ਤੋਂ ਭਾਈ ਸਟੇਟ ਫਾਰਵਰਡ ਭਾਜੀ, ਨਾ ਕਿਸੇ ਦਾ ਅੱਖ ਖਾਧਾ ਨਾ ਖਾਣ ਦਿੱਤਾ ਭਾਜੀ, ਕਿਸੇ ਨਾਲ ਜ਼ਿਆਦਤੀ ਨਹੀਂ ਕਰੀ, ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ, ਆਪਾਂ ਕਿਸੇ ਨਾਲ ਮਾੜਾ ਨਹੀਂ ਕਰੀਦਾ, ਠੀਕ ਹੈ ਜੀ, ਥੋੜੀ ਲੈ ਜੀ ਦੀ ਆ, ਹੱਦ ਤੇ ਖਲਾਲ ਲੈ ਜੀ ਦਾ, ਠੀਕ ਆ ਜੀ ਭਾਜੀ, ਗੱਲ ਇਹ ਆ ਕਿ ਨਾ ਕਰ ਦੇਈ ਦੀ ਆ,
ਬਾਅਦ ਚ ਸ਼ਰਮਿੰਦਾ ਹੋਣ ਨਾਲੋਂ ਚੰਗੇ ਹਰ ਬੰਦਾ ਤੈਨੂੰ ਨੇਕੋ ਆਜ਼ਮ ਮਿਲੇਗਾ ਆਪਣੀ ਗੱਲ ਕਰਦਾ ਤੇ ਤੂੰ ਲੱਭਣਾ ਸ਼ੁਰੂ ਕਰਦੇ ਵੀ ਉਹ ਕਿਹੜਾ ਵਾ ਜਿਹੜਾ ਕਦੀ ਕਿਸੇ ਨੇ ਕਿਹਾ ਹਾਂ ਹਾਂ ਭਾਜੀ ਮੈਂ ਹੱਕ ਖਾਣਾ ਲੋਕਾਂ ਨਹੀਂ ਨਾ ਕਦੀ ਜ਼ਿਆਦਤੀ ਕਰੀ ਦੇ ਸਰੀਰ ਇੱਕ ਬੰਦਾ ਦੁਕਾਨ ਤੇ ਘੱਟ ਤੋੜ ਰਿਹਾ ਹੈਗਾ ਸ਼ਾਮ ਨੂੰ ਕੋਈ ਜੱਕ ਲੋ ਜਾ ਉਹ ਵੀ ਕਹੇਗਾ ਨਾ ਭਾਈ ਬੱਚਿਆਂ ਨੂੰ ਖਲਾਲ ਖਵਾਈ ਦੋ ਨੰਬਰ ਦਵਾਈਆਂ ਵਿੱਚ ਨਾਲੇ ਚੱਲ ਜਾ ਯਾਰ ਕੋਈ ਬੰਦਾ ਨਹੀਂ ਲੱਭੇਗਾ ਤੈਨੂੰ ਜਿਹੜਾ ਤੈਨੂੰ ਇਹ ਕਵੇ ਕਿ ਹਾਂਜੀ ਮੈਂ ਇਹ ਜਿਹੜੇ ਸਿਸਟਮ ਦੀ ਗੱਲ ਹੁੰਦੀ ਨਾ ਖਰਾਬੀ ਦੀ ਮੈਂ ਉਹਦਾ ਹਿੱਸਾ ਵਾਂ ਨਹੀਂ ਜਦੋਂ ਉਹਨੂੰ ਪੁੱਛੇਗਾ ਉਹ ਕਹੇਗਾ ਮੈਂ ਨਹੀਂ ਇਹਦਾ ਹਿੱਸਾ ਦੁਨੀਆਂ ਇੱਦਾਂ ਕਰ ਰਹੀ ਕੁਛ ਰੋਟੀ ਖਾ ਕੇ ਤੂੰ ਤੁਰੇ ਬਾਹਰ ਤੇ ਤੂੰ ਪਿਛਾ ਮੁੜ ਕੇ ਨੀ ਵੇਖਣਾ ਇਹ ਰੋਹਾਂ ਇੱਕ ਉਹ ਹੋਰ ਗੱਲ ਆ ਕਿ ਲਾਈਕ ਜਿਸ ਤਰ੍ਹਾਂ ਹੁਣ ਮੈਂ ਕਹਿੰਦਾ ਕਿ ਵੀ ਮੇਰਾ ਤੇਰਾ ਨੁਕਸਾਨ ਹੋ ਗਿਆ ਬਹੁਤ ਬੰਦੇ ਨੇ ਤੇਰਾ ਕਿਸੇ ਨੇ ਤੇਰੀ ਪੂਰੀ ਰਾਸ ਸੀ ਤੇਰਾ ਸਾਰਾ ਕੁਛ ਸੀ ਕਿਸੇ ਬੰਦੇ ਨੇ ਤੈਨੂੰ ਗੇੜਾ ਦੇ ਦਿੱਤਾ ਖਾ ਲਿਆ ਤੂੰ ਸੜਕ 'ਤੇ ਆ ਗਿਆ ਤੂੰ ਉੱਥੋਂ ਫਿਰ ਅੱਗੇ ਨੂੰ ਸ਼ੁਰੂ ਹੋ ਗਿਆ ਚੱਲਣਾ ਹੁਣ ਅਗਰ ਤੂੰ ਪਿੱਛੇ ਦੇਖੀ ਜਾਏਗਾ ਉਹਦੇ ਸਿਰ ਲੈ ਬਾਕੀ ਜ਼ਿੰਦਗੀ ਦੋਸਤ ਉਹ ਤੈਨੂੰ ਮੈਨੂੰ ਮਿਲਣੇ ਨਹੀਂ ਕੱਢ ਦੇਣੇ ਤੂੰ ਕੋਈ ਨੁਕਸ ਹੋ ਗਿਆ ਕੋਈ ਗਲਤੀ ਹੋ ਗਈ ਕਿਤੇ ਤੁਹਾਡੇ ਕੋਲ ਲਾਈਫ 'ਚ ਮਿਸਟੇਕ ਹੋ ਗਈ ਫੈਸਲਾ ਗਲਤ ਹੋ ਗਿਆ ਉਹਦੀ ਵਜ੍ਹਾ ਦਾ ਨੁਕਸਾਨ ਹੋ ਗਿਆ ਉੱਥੇ ਕਿਹਾ ਜਾਂਦਾ ਕਿ ਅੱਗੇ ਦੇਖੋ ਫਿਰ ਸਹੀ ਉਹਦੇ ਮਗਰ ਹੀ ਨਾ ਲੱਗੇ ਰਹੋ ਪਿੱਛੇ ਸਰ ਜੀ ਇਹ ਕਾਹਤੋਂ ਕਿਹਾ ਜਾਂਦਾ ਬਸ ਯਾਰ ਵਕਤ ਨੂੰ ਧੱਕਾ ਲਾ ਰਹੇ ਹਾਂ ਇਹ ਕੀ ਲੌਜਿਕ ਹੈ ਇਹਦੇ ਵਕਤ ਕਿਹੜੇ ਕਿਸੇ ਦੇ ਧੱਕਾ ਲਾਉਣ ਨਾਲ ਚੱਲ ਰਿਹਾ ਹਾਂ ਦੱਸ ਵਕਤ ਕਿਹੜਾ ਖਰਾਬ ਬੱਸ ਆ ਆਹੋ ਵਕਤ ਕਿਹੜਾ ਪੈਂਚਰ ਵੈਸਪਾ ਵਾ ਸਹੀ ਮੈਂ ਉਹ ਵੀ ਯਾਰ ਸੋਚਣ ਵੇਖੇ ਨੇ ਜਿਹੜੇ ਕੋਈ ਮੋਬਾਈਲ ਹੋਵੇ ਨਾ ਉਹਨੂੰ ਕਹਿੰਦਾ ਯਾਰ ਮੋਬਾਈਲ ਯਾਰ ਜਦੋਂ ਵੇਚਣਾ ਮੰਨਣ ਉਹਨੂੰ ਕਹਿੰਦਾ ਭਾਈ ਮੈਂ 30,000 ਦਾ ਦੇਣਾ ਉਹ ਬਾਹਰ ਕਿਤੇ ਮਾਰਕੀਟ 'ਚ 28,000 ਦਾ ਦੇ ਆਇਆ ਤੇ ਉਹਨੇ ਆਪਣੇ ਆ ਕੇ ਯਾਰ ਨੂੰ ਕਿਹਾ ਤੈਨੂੰ ਦੇਣ ਵਾਲਾ ਨਹੀਂ ਸੀ ਹਾਂ ਫੈਸਲਾ ਮੈਂ ਜਾਨੀ ਸਾਹਿਬ ਦੇ ਨਾਲ ਹੁੰਦਾ ਜੀ ਉਹ ਫਲਾਟ ਮੰਗਾ ਉਹਨੇ ਉਸਤਾਦ ਜੀ ਪੂਰੇ ਕੰਟੇਨਰ ਦੀ ਰੇਸ਼ੋ ਕੱਢ ਕੇ ਨਾ ਮੈਨੂੰ ਕਹਿੰਦਾ ਜੀ ਫੈਸਲ ਸਾਹਿਬ 21,000 ਰੁਪਏ ਦਾ ਸਾਈਕਲ ਪਿਆ ਵਾ ਤੇ ਇਮਾਨਦਾਰੀ ਨਾਲ ਤੈਨੂੰ ਦੱਸਣ ਡਿਆ ਮੇਰਾ ਵੀਰ ਆਪਣੀ ਖੁਸ਼ੀ ਨਾਲ ਭਾਵੇਂ 500 ਸਾਨੂੰ ਉੱਤੇ ਦੇ ਦੇ ਸਾਨੂੰ ਉਹ ਕਬੂਲ ਆ ਮੈਂ ਕਿਹਾ ਠੀਕ ਹੋ ਗਿਆ ਭੈਣ ਮੈਂ ਉਸਤਾਦ ਜੀ 22,000 ਰੁਪਈਆ ਦੇ ਕੇ ਸਾਈਕਲ ਉਸਤਾਦ ਜੀ ਨੂੰ ਉਹਦੇ ਨਾਲ ਦਾ ਸਾਈਕਲ ਉਸਤਾਦ ਜੀ ਨਵਾਂ ਚਿੱਟਾਂ ਲੱਗੀਆਂ ਮੈਨੂੰ 17,000 ਦਾ ਮਿਲ ਰਿਹਾ ਠੀਕ ਹੈ ਹੁਣ ਉਹ ਕਰੈਕਟਰ ਨੇ ਕਿਹਾ ਕਹਿੰਦਾ ਜੀ ਅਸੀਂ ਹਰਾਮ ਨਹੀਂ ਖਾਂਦੇ ਅਤੇ ਇੰਜ ਦੀ ਉਹ ਜੋ ਕਹਿੰਦਾ ਇਮਾਨਦਾਰੀ ਨਾਲ ਕਹਿੰਦਾ ਫੈਸਲ ਭਾਈ ਅਸੀਂ ਤੁਹਾਨੂੰ ਕਹਿ ਕੇ ਦਈਏ ਤੂੰ 30 ਦਾ ਵੀ ਕਹਿੰਦੇ ਤੂੰ ਲੈ ਸਾਡੇ ਵਰਗੇ ਪਤਾ ਨਹੀਂ ਕਿੰਨੇ ਮਰ ਗਏ ਇਦਾਂ ਫਰੀਦ ਆਪਾਂ ਵੀ ਮਰਦੇ ਜੀ ਅੱਛਾ ਨਹੀਂ ਉਹ ਜਿਹੜਾ ਕਰਾਚੀ ਫਰੀਦ ਉਹ ਜਿਹੜਾ ਕਰਾਚੀ ਹੋਇਆ ਸੀਗਾ ਅੱਲਾ ਮਾਫੀ ਦੇਵੇ ਉਹ ਜਿਹੜੇ ਸਾਨੂੰ ਫਰਾਡ ਕੀਤਾ ਸੀਗਾ ਮੈਨੂੰ ਕਰੀਮ ਦੇ ਦਿੱਤੀ ਇਹ ਲੋਕ ਮਾਤਾ ਦੇ ਦਾਗ ਦੀ ਕਰੀਮ ਦੇ ਦਿੱਤੀ ਉਹ ਪੰਜ ਵਕਤ ਦੇ ਨਮਾਜ਼ੀ ਸੀ ਅੱਲਾ ਦੀ ਕਸਮ ਜਰਮਨ ਗੱਲ ਕਰ ਰਹੇ ਆ ਉਹ ਛੱਡ ਕੇ ਚੱਲ ਜਾਂਦੇ ਜਦੋਂ ਨਮਾਜ਼ ਦਾ ਟਾਈਮ ਹੁੰਦਾ ਵਾ ਦੁਕਾਨ ਖੁੱਲੀ ਆਪ ਚੱਲ ਜਾਂਦੇ ਹਾਂਜੀ ਨਮਾਜ਼ ਨਹੀਂ ਉਹ ਮਿਸ ਕਰਦੇ ਕੁਝ ਨਹੀਂ ਕਰਦਾ ਕਹਿੰਦਾ ਯਾਰ ਅਗਰ ਕੋਈ ਹਾਂ ਭਾਵੇਂ ਸਾਰਾ ਸੌਦਾ ਚੁੱਕਿਆ ਜਾਂ ਚੋਰੀ ਹੋ ਜੇ ਉਹਨੇ ਕਹਿਣਾ ਬਾਈ ਚਲੋ ਤੇ ਗੇੜਾ ਤੈਨੂੰ ਇਸ ਕਿਸਮ ਦਾ ਦੇਣ ਕਿੱਥੇ ਉਹਨੂੰ ਕਹਿ ਰਾਤ ਨੂੰ ਆਪ ਹਰਾਮ ਖਾਤੇ ਉਹਨੇ ਤੇਰੇ ਚਪੇੜ ਮਾਰ ਦੇਣੀ ਕਹਿਣਾ ਸੁਬਾ ਸਿਰਾ ਦੁੱਖ ਵੀ ਦੇ ਆ ਯਾਰ ਹਰਾਮ ਖਾ ਫਰੀਦ ਤੋਂ ਲੇਕਿਨ ਉਹਦਾ ਫਾਇਦਾ ਇਹ ਹੋਵੇ ਕਿ ਵੀ ਤੂੰ ਘਰੋਂ ਨਿਕਲਿਆ ਵਾ 15 ਮਿੰਟ 'ਚ 5,000 ਦੀ ਦਿਹਾੜੀ ਲਾ ਕੇ ਆ ਗਿਆ ਤੇ ਜੇ ਸਵੇਰੇ 9 ਵਜੇ ਦੁਕਾਨ ਖੋਲ੍ਹ ਕੇ ਰਾਤ ਨੂੰ 10 ਵਜੇ ਮਿਹਨਤ ਕਰਕੇ ਆ ਗਿਆ ਵੀ ਹਰਾਮ ਕਹਿੰਦਾ ਤੇ ਫਿਰ ਇਹੋ ਜਿਹੇ ਹਰਾਮ ਨੂੰ ਕੀ ਕਰਨਾ ਮੇਰੀ ਗੱਲ ਸਮਝ ਆ ਰਹੀ ਵੀ ਪੂਰੀ ਕਰਨੀ ਹਾਂ ਵੀ ਤੂੰ ਬਾਜ਼ਾਰ 'ਚ ਬਹਿ ਕੇ ਦੁਕਾਨ ਲਾ ਕੇ ਡੀਲ ਵੀ ਕਰ ਰਿਹਾ ਗਾਹਕ ਵੀ ਘੇਰ ਰਿਹਾ ਖੱਪ ਵੀ ਰਿਹਾ ਸੁਬਾਹ 8-9-10 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਥੱਕ ਟੁੱਟ ਕੇ ਘਰ ਗਿਆ ਤੇ ਆਰਾਮ ਲੈ ਗਿਆ ਆਰਾਮ ਤੇ ਇਹ ਕਿ ਤੂੰ ਇੰਜ ਨਿਕਲ ਤੇ ਭਰਮ ਕਰਕੇ ਆ ਜਾ ਪਤਾ ਲੱਗੇ ਭਾ ਹਰਾਮ ਸਾਰੀ ਦਿਹਾੜੀ ਵਿਹਲਾ ਵੀ ਮੈਂ ਦਿਹਾੜੀ ਲਾਇਆ ਮਿਹਨਤ ਵੀ ਪੂਰੀ ਕਰਨੀ ਬੜਾ ਮਿਹਨਤੀ ਹਰਾਮ ਹਾਂ ਮਿਹਨਤੀ ਹਰਾਮ ਕਮਾਉਣਾ ਸਹੀ ਗੱਲ ਉਸਤਾਦ ਮਿਹਨਤ ਵੀ ਪੂਰੀ ਕਰਨੀ ਆ ਤੇ ਰਾਤ ਨੂੰ ਲੈ ਵੀ ਹਰਾਮ ਆਉਣਾ ਸਿੱਧੀ ਗੱਲ ਆ ਕਿ ਤੁਹਾਡੇ ਜਿਹੜੇ ਹਕੂਕ ਵਾਲੇ ਬਾਅਦ ਜਾਂ ਰਾਈਟਸ ਜਿਹੜੇ ਨੇ ਰਾਈਟਸ ਇਹ ਨੇ ਕਿ ਵੀ ਤੂੰ ਮੈਨੂੰ 10 ਰੁਪਏ ਦਿੱਤੇ ਮੈਂ ਤੈਨੂੰ 10 ਰੁਪਏ ਵਾਲੀ ਚੀਜ਼ ਦੇਣੀ ਮੈਂ ਤੈਨੂੰ ਕਿਹਾ ਭਾਜੀ ਇਹ ਚੀਜ਼ ਦੇ ਵਿੱਚ ਇਹ ਕੁਆਲਿਟੀਆਂ ਨੇ ਉਹ ਕੁਆਲਿਟੀਆਂ ਉਹਦੇ 'ਚ ਹੈ ਨੇ ਅਤੇ ਤੂੰ ਮੈਨੂੰ 10 ਰੁਪਏ ਦਿੱਤੇ ਆ ਅਤੇ ਮੈਂ ਤੈਨੂੰ ਚੀਜ਼ ਦੇ ਦਿੱਤੀ
वो क्वालिटियां बाकी उच्च है ने ते एक एग्रीमेंट डिसएग्रीमेंट नूं असी एक हराम कह देने मैं तैनूं कहा 10 किलो आटा दे दे तू 8 किलो पाता ते तू मेरे एग्रीमेंट गलत किया उन्हूं असी कहने हराम यानी कि कमिटमेंट तो बदलना हराम। हाँ जी हुण एक बंदा मुस्लिम नहीं हैगा किस पूरे दुनिया च पूरे वर्ल्ड दे विच उत्थे हराम नहीं कहणगे ज़ियादती नहीं कहणगे लेकिन ये जरूर कहणगे कि इन्हें धोखा किया गलत किया सजा जरूर होएगी पूरे वर्ल्ड च कितने भी यही होगा कि एक दुकानदार कोई बड़ी जुमानी तू 10 किलो मंगे 6 किलो भी दे तेन कोई भार नहीं इंज कित नहीं हूँ इनू कहें कि भी घट तोलना बेसिकली जी कमिटमेंट है ना कि पाना शूज़ आ 2000 रुपये का शूज़ आ प्योर लैदर आज जो मैं कहता ना प्योर लैदर आ तो प्योर लैदर नहीं तो मिट्टी हो गई मैं कहना इनू इस चीज़ में असी मुस्लिम कहने हराम बल्कि बाकी भी जिथे उर्दू समझी आती पंजाबी समझो हराम ही लफज यूज़ करते हराम खाने गोरा कुछ होर कहता होएगा ठीक है ना। हाँ तो बेसिकली गल हैगी है कि जो तुम क्या उत्तर पूरा नहीं क्यों कह सरकार ने फरमाया कि चीज़ वेचो तो जिहड़ा नुकसा खुल के बयान करके दसो कि भाई ये नुकसी ये मसला ही ये नुकसी लैना लै लाने तो नहीं क्यों अगर वह ना दसन और चला जाए वो जी ती एक जी आपस से डीलिंग आदमी धोखेबाजी आ गई मैं तेनू कहना तेरी सोच पठान ने सॉरी पठान कहता लेकिन उस्ताद जी उस मार्केट च बहुत सोहना गेड़ा दिता उन्हें मैनू बुलाया ही इन्हें प्यार नाल कहते यार माशाल्लाह यार कितने प्यारे हो यार लेकिन पेट की वजह से यार तुम्हारा सारी पर्सनैलिटी खराब हो गया है। कपड़े लिया मार्केट जो बंद कई कि गेड़े कहते पा पाने का गेड़ा करते पा पाने कहते हैं जो 4 गिरां 8 गिरां यानी 16 गिरां का 1 मीटर हों कपड़ा 16 गिरां 1 मीटर हों 8 गिरां अद्धा मीटर हों 4 गिरां उन्होंने पा पाइया उन्होंने वजन के हिसाब न करना उन्हें पाइया अद्धा किलो पाना हूँ जो पाइया तो अद्धा किलो तो पाना ना उन्होंने कहते पा पाना टोटे यानी पा पाने की लाट चुक ली पूरी okay, okay. मीटर का कोई नहीं होना उस 4 गिरां 8 गिरां 12 गिरां होना अच्छा उन्होंने कहते हैं पा पाने का काम करता मिलों चो निकलते हैं एक मिल च कपड़ा बनया लेंथ लंबी बन गया 100 मीटर का पूरा एक पूर निकल आया कपड़े का और 20 मीटर थान लपेटन लग पे हूँ पूर बनया 100 मीटर तो 12 गिरां का 20 मीटर का थान लपेटिया एंड तो 12 गिरां बच गई उन्होंने पा पाने सेड़ देना 4 गिरां बच गई पा पाने सेड़ देना वो फिर लाट होंगी फिर पा पाना चुक लेंगे ने जी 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 समझ आ गई फिर बुढ़िया जांदियां ने वो जिन्नी छोटिया बच्चिया बच्चे होंगे ने 2 महीने के 6 महीने के वह पा पाने चो कढ़ते हैं पौने का अद्धे मीटर का तो वह जनाब जी का सूट सवा लेंगे ने समझ आ रही गल कि मेहनत का काम कि गल आ हूँ वो जो कपड़ा वेचने वाला कितों बेचारा कपड़ा लिया फैक्ट्रियों लिया के अड्डा ला सारी दिहाड़ी वादा ला के गला बहा लेंदा तो जे वो इन्ना नहीं उन्होंने पता वा कि ये नुकसा इस कपड़े के धारी आ धागा शाट आ फलाह छपका वा कुछ भी आ बुढ़ी कहती भाई कोई नुकस तो नहीं भाजी फ्रैश आ इतों बेचारा मर जाता कैसी क्या कि वीडी सा बेवकूफी है यानी ये दस देना चाहिए कि भाई ये नुकस है वा तो सीधा जे जे हाँ लेकिन असी समझते नहीं इन हराम समझते नहीं भाई किन्ने का सूट आ बाजी 2000 का मैं 1200 रुपया देना बाजी 1200 की तो खरीद नहीं हैगी कहती बस ठीक अच्छा लिया 1500 दो नहीं भाई मेरे को 1200 ही है बाजी 1200 का कसम वाली गल आया भी नहीं है ठीक है ना ला तो गई माड़े तुम चलो लियाओ 1300 दो बहर गई तो मालक ने कहना 6 कर ठीक है ना उन्हें कहना चलो आ जाओ लै लो खैर नाम ही कमावे तो दे यार नाम ही कमावे तो कोई नहीं भी कहानी पानी अगे तो 1200 का दे देना उ जरा 1200 की खरीद भी नहीं होंगी तो उसमें भी 300 रुपया बचिया होंगे तो की सवेरे तुम अल्लाह दे बंदे हो 8 बजे 9 बजे उठ के दुकान खोली है तो दुकान खोल के तलावत लाई होंगी उन्होंने जेडे कहें 1200 आया भी नहीं पानी तरौकते ने तलावत लाई होंगी आ अगरबत्तियां लाइया होंगे मुलाजमान ने तो अंदर बह के सब तो पहले एक दो रुकू भी पढ़ते हैं कई मालक सुबह सुबह आधार भी नहीं करूं तो ठीक 12:30 1-2 बजे शुरू बाजी 1200 की खरीद भी नहीं गई आ जाओ बाजी दियो चलो कोई नहीं नाम ही कमावे तो कोई नहीं है तो बाजिया भी कई मेरिया भैनिया भैन समझ गई इन्हों ला मजा ला
1201 रुपये तो भी आ जाए उत्तों वह की ड्रा पाँदिया ने जितों दुकानदार होर मर जाता फाड़ो 1200 ही वह की कहानी पाँदियाँ बाजियाँ भैन दे नहीं फिर मैं अगले महीने कट्ठे ही ला ला वो कहना गए 1200 भी गए समझ आ रही गल की वो नाल कहना छे कर तीन कर छे कर निजाम तीन कर तो मतलब रहन दे छे कर मतलब दे दे ठीक है फिर साढ़े वाली बोली चलन लग पी ठीक है 120 नंबर छे कर ला 60 रुपये लै ला अच्छा जिन्ने पैसे है ना उधरों डबल नंबर दसने हैं तो छे का मतलब आप ओके कर हूँ मैं तेन कहना अच्छा इदा कर तू 300 नंबर छे कर ला ये किन्ने पैसे 150 रुपये छे कर ला तुम रात के उन्हें कहना अच्छा बाजी लिया 150 दौ समझ आ रही गल कहना पाए ना हूँ जुत्ती उन्हें मंगया 120 रुपये ठीक है तो बुढ़ी ने कहा भी 80 रुपये लै ला उन्हें कहना हाँ उन्हें कहना 160 नंबर छे कर रही है कि 160 नंबर की दे दे छे कर रही पॉजिटिव के दे दे 160 नंबर की छे कर दे सारिया छे खानियां दो नंबर छे हूं तो होर गल हो गई ना हूं तो होर गल हो गई ना हूं लैंग्वेज भी हो गई हूं तो मीम वाली बोली बोलन लग पे दुकानदार सारे दुकानदार मार्केट च बोलते मीम वाली बोली हाँ जी अमंगल हाँ जी पूरी तो उदो ए हों तीन कर छे कर तीन कर यार 120 नंबर नहीं तीन करा भी नथी करा रहा देना नहीं बाजी बारे नहीं है ये कितने दुकान पर काम करता से उन्हें कहा 300 रुपये का सूट है तो इन उन्हें कहा छे कर दे दे छे दे छे कर तो पुटिंग गल छे छड़ दो उन्होंने पूछ लो गल कोई वो तेन अपना तारा फोन कर जी तुम किस तरह के इंसान हो लै वेखी कितों शुरू हों कि भाजन ज्यों हटे हैं अल्लाह का शुक्र करके खाधी है हलाल खाधी है नजायज नहीं किसी ने किया डर गए हाँ ठीक है जी अल्लाह को डर लगता हलाल लैके जाए किसे बंदे ने पूछ ला कोई अल लानिया ने कहूगा भाजी मैं घट भी तोलदा मैं तोलदा घट मैं एक अच्छा इंसान नहीं गा मैं झूठ भी बोलता मैं इदा तू बंदा लभ के तो आना जब पूरा फैसला बाद फिर कल नहीं मिले अच्छा हूँ उत्थे ना करैक्टर एक चाचा बूटा तो वो जरा शो वेखे ना सब तो पहले जरा गन्ने जिन्हों से छेड़ रहे कबर च लत्त ने या थले रहता जमीन ने तो हूँ उन्होंने मजाक ना सारे वो यार दोस्त ने तो उन्होंने बूटा चोर कहें छेड़ते जान के तो मैं हूँ जान के क्या आने लगना मैं क्या नहीं यार ज्यादती है रिस्पैक्ट नहीं की कि तुम चोर कहो बूटा तो मैं वो सैड लै रहा गल कह के तो मैं क्या नहीं यार तुम मतलब चोर उन्होंने कहा जाता जो कोई चीज़ चुक के गैप हो जाए ताकि चीज़ चुक के लै जाए चोरी कर लो उन्होंने चोर कहा जाता कहना तो नहीं पहले मैं क्या तुम तो चोर को कहने कहना जी बगैर दस्यो गैप हो जाता मैं फिर चोर तो नहीं गा लापरवाह कह लो गैर जिम्मेदार कह लो चोर तो होंगे जो चीज चुक के दौड़े ऊड़ उतो कह रहा नहीं नहीं हो जाता वादा घाटा इदा भी कहना इदा तो वादा घाटा कर लेता वह कह रहा मैं क्या की मतलब कहना एडा भी शरीफ नहीं मैं कर कर लेना चोरी मकसद यह कि बंदा वो आपस तला कर रहे जो हम इतने एक चीज पई है फरीद लै जाना या तू लै जाना तो चोरी तो नहीं ना मतलब अपने घर की गल उस हिसाब न कर रहे थे वैसे बड़ा लेकिन एक नाइस आदमी पहला दुनिया से कोई बंदा मैं भी वेख्या इदा का जो कहना भाई घर घर लेई दा नहीं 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 मैं क्या लेकिन कोई चीज तो नहीं चुकता कहना नहीं नहीं हो जाता वादा घटा भी बुढ़ी ने दो कांटे पाए ने जो रेट है ना 1,00,000 रुपया ठीक ने एकदम सोने का रेट 3,00,000 है बुढ़ी के कन्ना ली जामी जा रहा बंदा बुढ़ी ने इज्जत करी जा रहा कन्ना च दफ्तर सब तो बहुत ही प्रॉप्स मेरी पई होनी है सलवारां कमीज़ां भी शर्टां भी ठीक है मैं जेनुइन तो साजी इत्थे मैं लैन ना फरीद साहब तुसी ना अपने घर नॉर्मल चोरी नहीं गिनी जाती कि तू जा रहा तो किसी का कोई फटा पिया तू चुक लिया के अपने बुए अगे रख लग यार इतने रख लेने 6 महीने बाद तेरी फितरत आ
ਕਿ ਉਹ ਚੁੱਕਿਆ ਗਿਆ ਨਾ ਤੇ ਤੂੰ ਕਹਿਣਾ ਮੇਰਾ ਫੱਟਾ ਚੋਰੀ ਹੋ ਗਿਆ। ਝੂਠ ਦੇ ਬਾਰੇ ਚ ਕਿਹਾ ਜਾਂਦਾ, ਝੂਠ ਦੇ ਬਾਰੇ ਚ ਉਸ ਝੂਠ ਨੂੰ ਫੜਨਾ ਬਹੁਤ ਔਖਾ ਕੰਮ ਆ ਜਿਹਦੇ ਵਿੱਚ 30% ਸੱਚ ਵੀ ਹੋਵੇ। ਉਹ ਝੂਠ ਫੜਨਾ ਬਹੁਤ ਔਖਾ ਕੰਮ ਆ, ਜਦੋਂ ਤੁਸੀਂ ਉਧਰ ਨੂੰ ਆਉਣਾ ਉਹਨੇ 30% ਚੋਂ ਦਲੀਲ ਦੇ ਦੇਣੀ। ਵਾਹ ਵਾਹ। ਉਸ ਝੂਠ ਨੂੰ ਫੜਨਾ ਬਹੁਤ ਔਖਾ ਹੁੰਦਾ ਜਿਹਦੇ ਚ 30% ਸੱਚ ਵੀ ਹੋਵੇ, ਠੀਕ ਆ ਜੀ। ਚਾਰ ਗੱਲਾਂ ਤੇ ਉਹ ਬੰਦਾ ਝੂਠਾ ਸਾਬਤ ਹੋ ਰਿਹਾ, ਪੰਜਵੀਂ 30% ਚੋਂ ਆ ਕੇ ਤੁਸੀਂ ਝੂਠੇ ਹੋ ਕੇ ਤੁਸੀਂ ਘੱਟ ਜਾਣਾ। ਤੁਹਾਨੂੰ ਜਿਹੜੀਆਂ ਚਾਰ ਪਹਿਲੀਆਂ ਸੱਚੀਆਂ ਨਾ ਉਹ ਵੀ ਤੁਹਾਨੂੰ ਆਪਣੀਆਂ ਫਿੱਕੀਆਂ ਲੱਗਣ ਲੱਗ ਪੈਣੀਆਂ। ਠੀਕ ਆ ਜੀ। ਕਿੰਨੀ ਪ੍ਰੋਪਸ ਆ ਤੁਹਾਡੀ ਇੱਥੇ? ਮੁਸ਼ਾਇਰਾ ਸ਼ੁਰੂ ਕੀਤਾ ਸੀ ਉਸਤਾਦ ਜੀ ਨੇ ਸਾਨੂੰ ਚਾਰ ਚਾਰ ਸੂਟ ਬਣਾ ਕੇ ਦਿੱਤੇ। ਆਹੋ ਕਿੱਥੇ ਗਿਆ, ਕਿਹੜੇ ਸ਼ੋਅ ਜਿਹੜੇ ਨਵੇਂ ਬਣਾਏ ਨੇ ਤੇ ਤੁਸੀਂ ਇਹ ਕਿਉਂ ਨਹੀਂ ਫ੍ਰੀ ਤੋਂ ਖੂਨ ਬਣਾ ਕੇ ਦਿੱਤੇ ਆ? ਸਾਡੇ ਤੇ ਤਨਕੀਦ ਹੋ ਜੇ, ਇਹ ਵੀ ਇੱਕ ਅੱਛੀ ਗੱਲ ਆ। ਵਾਹ ਵਾਹ, ਕਿ ਲੋਕਾਂ ਨੂੰ ਮੌਕਾ ਦੀ ਸਲਾਹ ਹੋ ਜੇ। ਸਹੀ, ਇਹਦਾ ਕੀ ਹੈ ਇਸ ਗੱਲ ਦਾ, ਕੀ ਇਸ ਗੱਲ ਦਾ, ਉਹ ਕੀ ਕਰਨਗੇ ਇਸ ਗੱਲ ਨੂੰ, ਜਾਂ ਮੈਂ ਕੀ ਕਰਾਂ? ਇਹ ਗੱਲ ਛੇੜੀ ਕਿਉਂ? ਆਪਣੇ ਮਾਮੂ ਨੂੰ ਕਹਿੰਦੇ 340 ਲੁੱਟੇ ਮਾਮੂ, ਪੂਣਾ ਹੀ ਇੰਨਾ ਪਾਤਾ। ਰਕਸ਼ਾ ਚਲਾਉਂਦੇ ਇੱਕ ਸਵਾਰੀ ਕਹਿੰਦੀ ਜਾਣਾ, ਕਹਿੰਦਾ ਚੱਲ ਜਾਵਾਂਗੇ ਰਕਸ਼ਾ ਚੋਰੀ ਦਾ, ਆ ਜਾਣਾ ਦੋ। ਤੁਹਾਨੂੰ ਉਸਤਾਦ ਜੀ ਇਹ ਮੁਆਸ਼ਰੇ ਦੀ ਉਹ ਜਿਹੜੇ ਹਰ ਸ਼ਖਸ ਕਹਿ ਰਿਹਾ ਹੈ ਜ਼ਮਾਨਾ ਖਰਾਬ, ਆਪਣੀ ਖਤਾਓਂ ਕੋ ਪਸੇ ਕੁਛ ਡਾਲ ਕੇ ਹਰ ਸ਼ਖਸ ਕਹਿ ਰਿਹਾ ਹੈ ਜ਼ਮਾਨਾ ਖਰਾਬ ਹੈ। ਅਸੀਂ ਸਾਰਾ ਉਹੀ ਗੱਲ, ਅਸੀਂ ਕਹਿਣਾ ਸਾਰਿਆਂ ਨੂੰ ਜਿਵੇਂ ਅਸੀਂ ਕੱਲ੍ਹ ਗੱਡੀ, ਮੈਂ ਤੁਹਾਨੂੰ ਦੱਸਦਾ ਤੁਹਾਡੀ 76,000 ਰੁਪਇਆ ਸੇਲ ਹੋਈ ਹੈ ਗੱਲੇ 'ਚ, ਤੁਸੀਂ ਉਹਦੇ ਵਿੱਚੋਂ 40,000 ਰੁਪਇਆ ਕੱਢ ਕੇ ਸਾਈਡ 'ਤੇ ਲਾ ਦੇਣਾ, ਪਿੱਛੇ ਥਾਨਾ 'ਚ ਜਾਂ ਬੋਰੀਆਂ 'ਚ ਕਿੱਧਰ ਰੱਖ ਦੇਣਾ, ਹੁਣ ਮੈਂ ਪੈਸੇ ਲੈਣਾ ਯਾਰ ਉੱਧਰ 50,000 ਦਾ ਵਧਾ, ਅੱਲਾ ਯਾਰ ਗੱਲਾਂ ਰੱਖ ਦੇ ਕੇ ਗਿਲਣਾ ਯਾਰ ਆਪੇ ਆਹ ਸੇਲ ਹੋਈ। ਬਹੁਤ ਕੁਛ ਹੁੰਦਾ ਇਸ ਦੁਨੀਆਂ ਦੇ ਵਿੱਚ, ਲੇਕਿਨ ਅਸੀਂ ਫੇਰ ਵੀ ਚੰਗੇ ਹਾਂ, ਅਸੀਂ ਕਿਸੇ ਨਾਲ ਜ਼ਿਆਦਤੀ ਨਹੀਂ ਕਰਦੇ, ਅਸੀਂ ਸ਼ਰੀਫ ਆਦਮੀ ਹਾਂ, ਅਸੀਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਦੇ, ਝੂਠ ਅਸੀਂ ਨਹੀਂ ਬੋਲਦੇ, ਅਸੀਂ ਹਕੂਕੋਲੇ ਬਾਤ ਵੀ ਪੂਰੇ ਰੱਖਦੇ, ਅਸੀਂ ਕਿਸੇ ਨਾਲ, ਅਸੀਂ ਕਿਸੇ ਨਾਲ ਮਾੜਾ ਕੀਤਾ ਨਹੀਂ, ਸਾਡੇ ਨਾਲ ਕੋਈ ਕਿਉਂ ਕਰੇ, ਅਸੀਂ ਨਜਾਇਜ਼ ਨਹੀਂ ਕਿਸੇ ਨਾਲ ਕਰਦਾ, ਸਾਡੇ ਨਾਲ ਕਿਉਂ ਕਰ ਜੇ। ਔਰ ਸਭ ਤੋਂ ਵੱਡੀ ਤੈਨੂੰ ਪਾਕਿਸਤਾਨ ਦੀ ਇੱਕ ਸਾਡੇ ਮੁਆਸ਼ਰੇ ਦੀ ਗੱਲ ਦੱਸਾਂ, ਖਾਸ ਤੌਰ 'ਤੇ ਪੰਜਾਬੀ ਲੈਂਗੁਏਜ ਦੇ ਵਿੱਚ ਜਿਹੜੀ ਜ਼ਿਆਦਾ ਹੁੰਦੀ ਹੈ, ਤੇਰੇ ਨਾਲ ਜ਼ਿਆਦਤੀ ਹੋ ਗਈ ਨਾ, ਤੈਨੂੰ ਭੁੱਲ ਗਿਆ ਵਾ ਕਿ ਸ਼ਾਇਦ ਹੋ ਸਕਦਾ ਜਿਹੜਾ ਅੱਜ ਤੋਂ ਮੈਂ 6 ਮਹੀਨੇ ਪਹਿਲੇ ਕਿਸੇ ਦਾ ਹੱਕ ਖਾਧਾ ਸੀ, ਮੈਨੂੰ ਉਹਦਾ ਮਿਲਿਆ ਵਾ, ਅਤੇ ਜਦੋਂ ਉਹ ਤੂੰ ਭੁੱਲ ਗਿਆ ਵਾ ਤਾਂ 6 ਮਹੀਨੇ ਬਾਅਦ ਤੇਰੇ ਨਾਲ ਉੱਦਾਂ ਆਇਆ ਨਾ, ਤੈਨੂੰ ਉਹ ਨਹੀਂ ਯਾਦ, ਤੂੰ ਕਹਿੰਦਾ ਬਸ ਮੈਂ ਅੱਲਾ 'ਤੇ ਸਿੱਟਤੀ, ਤੈਨੂੰ ਇਹ ਲੱਗਦਾ ਕਿ ਮੇਰੇ ਨਾਲ ਜ਼ਿਆਦਤੀ ਹੋਈ। ਅਤੇ ਉਸਤਾਦ ਜੀ ਇਸ ਤੋਂ ਸਾਡੇ ਇਹ ਵੀ ਬੜੀ ਗੱਲ ਆ, ਸਾਡੇ ਬਹੁਤ ਮਸ਼ਹੂਰ ਨੇ ਸਾਡੇ ਪੰਜਾਬੀਆਂ 'ਚ ਹਵਾਈ ਗੱਲਾਂ, ਹਕੀਕਤ ਤੋਂ ਅਸੀਂ ਇੰਨੇ ਕੁ ਦੂਰ ਹਾਂ ਤੇਰੀ ਸੋਚ ਹੋਣੀ, ਹਕੀਕਤ ਦੇ ਤਾਂ ਅਸੀਂ ਬਹੁਤ ਪਤਾ ਨਹੀਂ ਕਿੱਥੇ ਰਹਿ ਗਈ ਹਕੀਕਤ 'ਤੇ, ਅਸੀਂ ਸਾਰਾ ਫੇਕਨੈਸ ਆ ਸਾਰੀ, ਸੁਬਾਹ ਤੋਂ ਰਾਤ ਤੱਕ ਤੁਹਾਡੀ ਮਿਲਣੀ ਵਰਤਣੀ ਫੇਕ ਆ, ਤੁਹਾਡੀ ਡੀਲਿੰਗ ਫੇਕ ਆ, ਤੁਹਾਡਾ ਹਰ ਚੀਜ਼ ਤੁਹਾਡੀ ਫੇਕ ਆ, ਹਕੀਕਤ ਤਾਂ ਹੈ ਹੀ ਨਹੀਂ, ਹਕੀਕਤ 'ਤੇ ਪਤਾ ਨਹੀਂ ਕਿੱਥੇ ਰਹਿ ਗਈ, ਹਕੀਕਤ ਵਾਲਾ ਚੱਕਰ ਨਹੀਂ ਹੈਗਾ। ਸੁਬਾਹ ਤੋਂ ਸ਼ਾਮ ਤੱਕ ਅਸੀਂ ਪਰਫਾਰਮ ਕਰ ਰਹੇ, ਅਸੀਂ ਪਰਫਾਰਮ, ਮੈਂ ਤੈਨੂੰ ਕਿਹਾ ਨਹੀਂ ਸੀ, ਮੈਂ ਕਿਉਂ ਕਹਿੰਦਾ ਹੁੰਦਾ ਕਿ ਸਾਹ ਜੀ ਤੁਸੀਂ 24 ਘੰਟਿਆਂ 'ਚ ਨਾ ਅੱਧਾ ਘੰਟਾ ਆਪਣੇ ਦਿਮਾਗ ਨੂੰ ਆਜ਼ਾਦ ਕਰ ਦਿਆ ਕਰੋ, ਇੱਕ ਕਮਰੇ ਦੇ ਵਿੱਚ ਡੈਕ ਲਾ ਲਓ ਜਾਂ ਜੋ ਵੀ ਤੁਹਾਡੀ ਜੋ ਵੀ ਤੁਸੀਂ ਚਾਹੁੰਦੇ ਹੋ, ਜਿੱਦਾਂ ਕਿਸੇ ਮਤਲਬ ਬੰਦਾ ਜਾਂਦਾ ਨਾ ਸਾਈਕਾਲੋਜਿਸਟ ਕੋ, ਕੋਈ ਡਿਪਰੈਸ਼ਨ ਦਾ ਜਾਂ ਐਨਜ਼ਾਇਟੀ ਦਾ ਜਾਂ ਕੋਈ ਪੇਸ਼ੈਂਟ, ਤੇ ਡਾਕਟਰ ਕਹਿੰਦੇ ਤੇਰਾ ਜੋ ਦਿਲ ਕਰਦਾ ਨਾ ਤੂੰ ਉਹ ਕਰ, ਹੁਣ ਉਹਦਾ ਦਿਲ ਕਰਦਾ ਹੋਵੇ ਮੈਂ ਚੋਰੀਆਂ ਕਰਾਂ, ਇਹ ਹੁਣ ਮੈਨੂੰ ਆਮਦ ਹੋਈ, ਮੈਂ ਗੱਲ ਵੀ ਉਹ ਕਰਨ ਲੱਗਾ ਸੀ, ਇਹ ਵੀ ਗੱਲ ਗਲਤ ਹੈ, ਯਾਨੀ ਜਿਹਦੇ 'ਚ ਤੈਨੂੰ ਖੁਸ਼ੀ ਮਿਲਦੀ ਹੈ, ਹੁਣ ਜਿਹਦੇ 'ਚ ਉਹਨੂੰ ਖੁਸ਼ੀ ਮਿਲਦੀ ਉਹ ਕਰ ਦੇਵੇ ਤੇ ਦਿਲ ਕਰੇ। ਆਹ ਬਿਲਕੁਲ ਸਹੀ, ਉਹਦਾ ਦਿਲ ਕਰੋ ਕਿਤੇ ਚੋਰੀਆਂ ਮਾਰਨ। ਬਹੁਤ ਤਮਾਸ਼ੇ ਨੇ ਦੁਨੀਆ, ਖੇਲ ਤਮਾਸ਼ਾ ਉਸਤਾਦ ਜੀ,
लेकिन गल है कभी भी ना डीपली कोई नहीं गया, एक मिसाल बनी है कि भी दुनिया की कहूगी, लेकिन ये अंदर डीपली जा जाके खोलो इस गल न भी कि क्यों गल होंगी। समझ आ रही है? हाँ जी। मैं सर जी एक वैसे तरीका अपनी जिंदगी अपनाया, रात सौन तो पहले अपनी जिंदगी दारी दिहाड़ी दरबा तकसीमा दे के अपन गलतियां अपन अच्छाइया जड़िया उन्होंने मैं लिखना वा अपने दो गल्ला तुसी छाड़ दियो करनिया उस्ताद जी, सुभान अल्लाह काम हो जाए, दो लफज कहने छाड़ दियो, एक वैसे ही ठीक की गल टोपी भाई वैसे की गल बड़ा दास वैसे आह ठीक है, दूजा कर लांगे कोई नहीं कर लांगे वेखी जे कर लांगे अले आ जाते को 10,000 लेना सी 8,000 फाड़ना बाकी कर लांगे कर लांगे हर गल ते कर लांगे ठीक है। ओ यार तू क्या सी मतलब 170 रुपए बने मैं तेनों 200 रुपया फड़ाया, ओ यार रश बड़ा कोई नहीं कर लांगे ठीक है यार 230 बने तो 200 देने ओ कर लांगे कर लांगे दोबारा नहीं हुंदा। बहुत अच्छी गल बहुत बहुत उस्ताद जी मज़ बहरहाल उस्ताद जी इस जीवन च जिस दौर च असी पैदा होए हैं इनू तुसी या तुहाडे अपना ज़ेहन आ तुसी इहदे च खुश रह के मर जाओ पूरी कर लो जिंदगी अपनी खुश रह के दिमाग नू समझा लो, तुसी हर गल दी देख के टेंशन लै के गुजार लो, तुसी इग्नोर करके गुजार लो, तुसी पेन लै के गुजार लो, ये तुहाडे दे कुछ नहीं रुकना उस्ताद जी ताड़ी टेंशन लैन ना ताड़े दुख ना। मैनू पता लगा भाजी ओहो बिना फराड हो गया वो जिहड़े बंदे नू मैं 1,25,000,000 रुपया दिता से ना काम वास्ते लैके दौड़ गया। लो जी हुण तुसी कुछ नहीं कर सकते, जो मर्जी कर लो, जिनी देर नू तुसी अगे फिर 1,25,000,000 करवाना ना उन्ना टाइम तुसी उहदे पिछे जलील होकर कढ़ लो या अगे नू मूँह करके उहदा ते कर लो अगर कोशिश करो मिलदे ते नहीं ते अगे नू दौड़ो अगे सफर जारी। हाँ जी सही बात। ऐसे ऐसे बंदे ने उस्ताद जी माड़ा जिहा जिंदगी च नुकसान होया सारी जिंदगी सिगटा पीपी गलियां च कढ़ती ने वो ही गल्लां करी जा रहे बस उस्ताद जी वो जिहड़ा एक फराड हो गया ना उहने लक तोड़ता बाकी उहदा ते जिंदगी गुजार दिंदे उत्ते गुजार बाकी सही गल। हाँ जी वाह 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 उस्ताद जी कोई मोटिवेशन ही नहीं अगे जाण लई कोई ऐसी चीज नहीं उत्थे कख भी नहीं ते पाए ना इह तुहानू इह सारे शो दा एंड इह आ कि जिहड़े जिहड़े लोग सुन रहे ने बहुत टेंशन च ने परेशानिया च ने हालात बहुत माड़े ने सब कुछ हर चीज़ लेकिन उस्ताद जी दो तरीके ने एक तो अच्छा एक होर गल यार जी बास ने कल स्टार्ट दो इंज करके दो सजदा नहीं मैं कहंगा मतलब जो झुकया है लोगों ने बहुत किया मैनू भी लोगों ने मैन तो मैं एडिटर साढ़े एडिटर भी नहीं समझ आई ठीक है ना भी भुल गया भी रात को किस टाइम लेट नाइट बैठा नींद के समझ नहीं आती होंगी ठीक है जी तो उस एक बहरले शो च भी वो मिठे ने एक गल की उस तो बाद जब असं नहीं कह दीता वो यार एक मिनट मैं दोबारा करता वह भी बिच ही लगा मिठे का भी यह गल भी तो इन्हें जी की अच्छा हूँ वोदी सजदा बिल्कुल ना मैं मेरे होंद कर सकता कोई मतलब मैं तो वह बंदा जरा क्या सोचना यार यदि आदत आ हो गया सी लेकिन मैं उस टाइम नहीं रोकया कि वह जो कर रहा ना चल कर रहे लेकिन वह सजदा नहीं सी बिल्कुल भी है नहीं गलत गल सी लेकिन चलो जो गलत गल फिर बस मान ली गलत दलील नहीं ठीक है मुआशरे का बड़ा प्रॉब्लम कि हुण मैं तेरे को माफी मंगनी है चलो फरीद साहब मेरे को गलती हो गई है लेकिन गल यह कि तुसी भी कोई चंगी गल नहीं सी कीती गलती नहीं माफी नहीं मंगी फिर ओ कसम है सही कह रहे हैं इदां ही सानू यह नहीं पता माफी हुंदी की मंगी दी किदां वा अच्छा सॉरी दा की मैनी है गलती हो गई अगे तो नहीं करदा ते कल नू फिर करके उन्हें फिर यही कहना गलती हो गई अगे तो नहीं करता हफ्ते बाद उन्हें फिर कहना सॉरी अगे तो नहीं करता समझ आ रही वेख तू फिर रब की जात का निजाम वेख वो किड्डी वड्डी जात आ उन्हें कहा जदों तू पिछलियां नू माफ करके इरादा करेगा ना कि मैं हुण यह गुनाह कदी नहीं करांगा दोबारा
ਇਹ ਤੋਂ ਮੈਂ ਤੋਵਾ ਕਰ ਲਈ ਫੇਰ ਮੈਂ ਕਬੂਲ ਕਰਾਂਗਾ ਉਹਨੇ ਸ਼ਰਤ ਰੱਖੀ ਹੈ ਨਹੀਂ ਤਾਂ ਤੂੰ ਮਤਲਬ ਚੋਰੀ ਕਰਦਾ ਵਾ ਤੂੰ ਰੋਜ਼ ਰਾਤ ਨੂੰ ਜਿਵੇਂ ਤੂੰ ਕਹਿੰਦਾ ਤੂੰ ਰੋਜ਼ ਰਾਤ ਨੂੰ ਮਾਫ਼ੀ ਮੰਗੀ ਜਾ ਸਵੇਰ ਨੂੰ ਟਾਈਮ ਵੀ ਸੈੱਟ ਕੀਤਾ ਹੋਇਆ ਵੀ 8 ਵਜੇ ਉੱਥੇ ਪਹੁੰਚ ਜਾਈਏ ਆਪਾਂ ਫਲਾਂ ਘਰ ਦੇ ਵਿੱਚ ਡਕੈਤੀ ਕਰਨੀ ਅਤੇ ਰਾਤ ਨੂੰ ਇਸ਼ਾ ਪੜ੍ਹ ਕੇ ਸੋਹਣੀ ਮਾਫ਼ੀ ਮੰਗੀ ਅਤੇ ਸਵੇਰ ਨੂੰ ਉੱਧਰ ਵੀ ਟਾਈਮ ਦਿੱਤਾ ਉਹਨੇ ਕਿਹਾ ਇੰਝ ਨਹੀਂ ਮੈਂ ਮਾਫ਼ ਕਰਨਾ ਉਹ ਪਹਿਲੇ ਉਹ ਤੋਂ ਮਾਫ਼ੀ ਮੰਗ ਕੇ ਮੈਂ ਨੈਕਸਟ ਟਾਈਮ ਨਹੀਂ ਕਰਾਂਗਾ ਫਿਰ ਮੇਰੇ ਕੋਲ ਮਾਫ਼ੀ ਮੰਗ ਅਤੇ ਇਹੀ ਦੁਨੀਆਂ 'ਤੇ ਅਸੀਂ ਲਾਗੂ ਕਰ ਲਈਏ ਕਿ ਤੂੰ ਜੀ ਮੈਨੂੰ ਕਹਿਤਾ ਉਸਤਾਦ ਜੀ ਗਲਤੀ ਹੋ ਗਈ ਮੈਨੂੰ ਮਾਫ਼ ਕਰ ਦਿਓ ਇਹਦਾ ਮਤਲਬ ਇਹ ਹੈ ਕਿ ਤੂੰ ਇਹ ਕਹਿ ਰਿਹਾ ਮੈਂ ਅੱਗੇ ਤੋਂ ਸਾਰੀ ਜ਼ਿੰਦਗੀ ਗਲਤੀ ਨਹੀਂ ਕਰਾਂਗਾ ਅਤੇ ਜੇ ਚੌਥੇ ਦਿਨ ਤੂੰ ਫਿਰ ਕਰ ਲਵੇਂ ਅਤੇ ਫਿਰ ਮਾਫ਼ੀ ਨਹੀਂ ਅਤੇ ਫਿਰ ਅਸੀਂ ਮਾਫ਼ੀ ਵੀ ਆਕੜ 'ਚ ਮੰਗਦੇ ਹਾਂ ਜੈਨੂਇਨ ਗੱਲ ਆ ਉਹਨੇ ਕਿਹਾ ਯਾਰ ਨਹੀਂ ਨਹੀਂ ਯਾਰ ਸਜਾਦ ਤੂੰ ਜ਼ਿਆਦਤੀ ਕੀਤੀ ਭਾਈ ਮਨ 'ਤੇ ਲਿਆ ਜ਼ਿਆਦਤੀ ਕੀਤੀ ਆ ਲੇਕਿਨ ਯਾਰ ਕੋਈ ਅਗਲੇ ਨੂੰ ਵੀ ਤਾਂ ਸਜਾ ਚਾਹੀਦਾ ਨਾ ਮੈਂ ਮਾਫ਼ੀ ਕਾਹਦੀ ਆ ਇਹ ਮਾਫ਼ੀ ਨਹੀਂ ਗੀ ਮਾਫ਼ੀ ਇਹ ਆ ਕਿ ਫਿਰ ਉਹਦੇ 'ਚ ਭਾਵੇਂ 10% ਤੇਰਾ ਵੀ ਕਸੂਰ ਸੀ ਫਿਰ ਜੇ ਮੇਰਾ 90% ਸੀ ਔਰ ਮੈਂ ਐਗਰੀ ਹੋ ਗਿਆ ਮਾਫ਼ੀ ਮੰਗਣ 'ਤੇ ਫਿਰ ਤੂੰ ਭਾਈ ਮੈਂ ਮੰਗ ਲਈ ਲੇਕਿਨ ਤੁਸੀਂ ਮਾਫ਼ੀ ਵੀ ਮੰਗੀ ਜਾਂਦੇ ਨਾਲ ਨਾਲ ਅਗਲੇ ਨੂੰ ਤੁਸੀਂ ਇਹ ਵੀ ਦੱਸੀ ਜਾਂਦੇ ਕਿ ਤੂੰ ਵੀ ਗਲਤ ਆ ਫਿਰ ਜਿਹੜਾ ਵਿੱਚ ਵਿਚੋਲਾ ਬੈਠਾ ਤਾਂ ਐਂਡ ਕੀ ਕਹਿੰਦਾ ਚੱਲ ਯਾਰ ਤੂੰ ਉਹਨੂੰ ਮਾਫ਼ ਕਰ ਦਿਓ ਤੈਨੂੰ ਕਰ ਦੇਵੇ ਲੈ ਕਸਮੇ ਟੱਕ ਲਾਓ ਆਹੋ ਅਤੇ ਵਿੱਚੋਂ ਕਈ ਇੱਦਾਂ ਕਹਿੰਦੇ ਉਹ ਨਹੀਂ ਜੀ ਨਹੀਂ ਅਸੀਂ ਸਾਡੇ ਵੱਲੋਂ ਭਾਈ ਅਸੀਂ ਤਾਂ ਭਾਈ ਅਸੀਂ ਤਾਂ ਆਉਂਦਿਆਂ ਹੀ ਮਾਫ਼ੀ ਅਸੀਂ ਤਾਂ ਮੰਗ ਲਈ ਅਸੀਂ ਕਿ ਅਸੀਂ ਇਸ ਕਾਬਲ ਹੀ ਨਹੀਂ ਹੈਗੇ ਕਿ ਵੀ ਅਸੀਂ ਮਾਫ਼ੀ ਉਹ ਤੂੰ ਹੁਣ ਅਗਲਾ ਕਹਿ ਰਿਹਾ ਉਹ ਨਹੀਂ ਨਹੀਂ ਭਾਈ ਤੇਰੇ ਕੋਲ ਮਾਫ਼ੀ ਮੰਗਾਉਣੀ ਕਿੰਨੇ ਆ ਮੈਂ ਕਦੋਂ ਕਹਿ ਰਿਹਾ ਵੀ ਤੂੰ ਮਾਫ਼ੀ ਮੰਗ ਮੈਂ ਇਹਦੇ ਹੱਕ ਸੱਚ ਦੀ ਗੱਲ ਕਰ ਰਿਹਾ ਯਾਰ ਹੱਕ ਸੱਚ ਦੀ ਫਿਰ ਗੱਲ ਨਾ ਕਰ ਇਹ ਹੁਣ ਅਗਲਾ ਗੱਲ ਕਰ ਜੇ ਹੱਕ ਸੱਚ ਦੀ ਗੱਲ ਕਰਾਂਗਾ ਫਿਰ ਬਹਿਸ ਹੋਊ ਤੇ ਹੁਣ ਬਾਹਰਲਾ ਕਹਿ ਰਿਹਾ ਯਾਰ ਜਾਣਦੇ ਹੁਣ ਤੁਹਾਨੂੰ ਬੁਲਾਇਆ ਹੈ ਸੋ ਨਹੀਂ ਭਾਅ ਜੀ ਉਹਨੂੰ ਮੈਂ ਕਹਿ ਦਿੱਤਾ ਬਾ ਮਾਫ਼ੀ ਮੰਗ ਲਈ ਗੱਲ ਮਾਫ਼ ਕਰ ਦਿਓ ਭਾਅ ਜੀ ਆਹ ਦੇਖੋ ਗਲਤੀ ਹੋ ਗਈ ਲਓ ਜੀ ਨਾਜ਼ਰੀਨ ਆਪਣਾ ਖਿਆਲ ਰੱਖੋ ਕੱਲ ਨੂੰ ਫਿਰ ਤੁਹਾਡਾ ਮੁਲਾਕਾਤ ਹੋਏਗੀ ਇਨਸ਼ਾਅੱਲਾ ਤਾਲਾ ਠੀਕ ਹੈ ਫੈਸਲ ਸਾਹਿਬ ਤਾਈ ਚੌਧਰੀ ਬਣ ਗਏ ਬਾਈ ਫੈਸਲ ਫਿਰ ਉੱਥੇ ਭਾਈ ਦੋ ਪੰਚਾਇਤਾਂ ਮਕਾਨ ਲੱਗੇ ਕਿਤੇ ਰੋਲਾ ਵੱਧ ਗਿਆ ਤੇ ਭਾਈ ਡੇਰੇ ਦੀ ਕੰਧ ਟੱਪ ਕੇ ਆਪ ਦੌੜ ਗਏ ਕਸਮਾਨ ਖਾਓ ਮੈਂ ਨਹੀਂ ਕਰਨਾ ਫੈਸਲਾ ਲਓ ਜੀ ਓਕੇ ਨਾਜ਼ਰੀਨ ਅੱਲਾ ਹਾਫਿਜ਼।